अंबेडकर जयंती वाले दिन किसानों वालों भी कॉल दी गई है भी उन्होंने अंबेडकर जयंती मनानी है, पर हरियाणा सरकार की कोशिश है भी अंबेडकर जयंती असं मनावे तो मना के उत्थे फिर मतलब समागम वगैरह करे। थोनों पता भी हरियाणा में किसान बीजेपी के लीडर के जोड़े समागम ने उन्हों का विरोध कर रहे हैं, यू आम दिखा चाहते हैं भी जो किसान विरोध करे असं उतू ए भड़कावे भी जाट बनाम दलित का मुद्दा बना देंगे भी देखो भी अंबेडकर के जोड़े प्रोग्राम नहीं हो रहे है बंदे इस तरह का जोड़ा है कोशिश की गई इन्होंने करने की। ये बारे पहले ही खुलासा जोड़ा एक हरियाणा के पत्रकार ने कर दिता कुंडू जी का नाम है उस उल्टा होया कि उस हरियाणवी पत्रकार इन्होंने केस दर्ज कर लिया गया उन्होंने उत्ते कि तू सोशल मीडिया उत्ते भड़काउट बयानबाजी करे भड़काने वाली वगैरह वगैरह। सो यह काम तो सरकार सारे कितने कर दें हरेक सूबे कर दें जो कि माड़ा है। हरियाणा में तुम्हें पता भी एक जो जाति हिंसा का एक अपना इतिहास रहा है चाहे वह जाट नॉन जाट में लैके होगी चाहे दलितों के उत्ते तशद्दुद हो गया है। हुण सरकार चाहती है भी इस किसान अंदोलन खत्म करने के लिए क्यों ना आ दिन वरत्या जाए इस करके किसान लीडरशिप का हुण बयान भी आया कि असीं जे कोई समागम हो रहा समागम नहीं रोकांगे उहदे विच असीं लीडरां नूं रोकांगे जिहड़े लीडर इदां कर रहे ने। इन्नी फैसला आ गया भी हरियाणा सरकार के वल्लों अंबेडकर जयंती के सारे प्रोग्राम रद्द कर दिए गए हैं तो उत्थे सर्वखाप पंचायत भी बुलाई गई है जिदे सारे जे जातों दियां हैगियां लोग शामिल हुए ने उत्थे उन्होंने कहा भी भाई असी जिहड़े हैगे अपना एजेंडा दस्सिया किसानों ने इहदे विच हुण देखण वाली एक चीज थोड़ा इतिहास च लैके जावां बीजेपी अंबेडकर नाल कदे नहीं बनी हैगी बीजेपी जे असीं पुराने क्योंकि बीजेपी तो चलो अस्थी च बनी है पर जिहड़ा जनसंघ है राष्ट्रीय स्वयं सेवक संघ है जिहदी आपां गल करिए वो अपने पुराने पेपर जे असी 46 के पेपर देखिए देखिए अंबेडकर जी ने एक 1946 का अपना जो ऑर्गेनाइजर पेपर है इन्होंने अंबेडकर की एक फोटो छापी हुई है जिदे रावण अंबेडकर रावण बना के छापे हुए 10 मूह लाए हुए ने यह दिखाया गया कि यही तो रावण हैगा वा यह रावण रूपी बंदा हुए जम पिया जिन्हें के दलितों अधिकार दे दते ने जिन्हें के जिन्हों कहते हैं कि कुछ यहोजे कानून लियांदे हैगे ने जिहड़े कि साडे जातिवादी व्यवस्था के उत्ते सट मार दे ने। सो इस करके कदे भी नहीं बनी क्योंकि जदों फिर मौजूदा जिहड़ा भारतीय संविधान उहनूं भी माड़ा कहिंदे रहिंदे लोक अंबेडकर संविधान ही नहीं जाति सट मारी गई भी गया कि जातिवाद तो साडे भारत का जिहड़ा बहुत वड्डी सभ्यक परंपरा रही है। सो इस करके अंबेडकर नाल दूर का भी रिश्ता नहीं इन्हां दे जे मतलब पुराने जिहड़े आपां दस्तावेजां नूं उठा के देख लिए उहदे विच अंबेडकर नूं भी तो जातिवाद नूं उत्साहित किया गया अंबेडकर की निखेधी की गई है। सो हुण लोड़ पैण दे उत्ते जिहड़ा अंबेडकर नूं याद कर रहे जी कि यूज़ कर रहे ने क्योंकि देखो हुण तां दंड भेद तां ओह की कहिंदे हुंदे आ भी जो मर्जी है सानू एक बारी कहिंदे हुंदे ने भी एक बारी बगल च लै लईए एक बारी सत्ता ते काबज हो जाईए मुड़ के तां जिवें हुण इहनां दे तां बड़े नेता कही जांदे भी एक बारी साडा दाल लग गया मुड़ के तां तुसीं इलैक्शनां नूं भुल जाओ बस क्योंकि इन्हों का जो पेपर है ना ऑर्गेनाइजर अपने आर एस एस जी का मैं जिक्र किया हिंदी है पांच जनिया यह दोहे पुरानिया पुराना 40 वाले पेपर चक लो बहुते हाले पे भी ने ऑनलाइन जो इन्हों की वैबसाइट से जाओ ना उन्होंने पता लग जाऊ कि अंबेडकर बारे की सोचते हैं। अंबेडकर बारे तो देखो अंबेडकर बारे की सोचते तो मतलब सीधी गल है कि अंबेडकर भारत के संविधान का निर्माता कहा जाता है तो फिर आप समझ सकते हैं कि भारत बारे ही इन्हों की सोच की है ये तो सीधे तौर पर स्पष्ट है क्योंकि भारत बारे भी तो सोच इन्हों की कोई सरना सहारन अपन प्रेज तो नहीं ना कर सकते बिल्कुल भी क्योंकि क्योंकि इन्हों की जी सोच है वो हैगी सनातन धर्मी इन्हों की सोच हैगी एक राष्ट्र वाली एक देश एक नेशन एक बोली एक भाषा और उन्हें खड़ी है जो कि भारतीय संविधान भी यदि आलोचना करता इन्हों निखेध करता वा सगो निखेधता वा अंबेडकर साहब भी इन्हों निखेधते थे। सो इस करके अंबेडकर ने तो इसको भी वड्डी गल आखी उन्हें तो यह किया कि जे आप संविधान के उत्ते तो भी उन्होंने अगे जाके गल की कि जो मैं कंस्टीट्यूशन बना दिता ना ये पोलीटिकली जी समस्या तो कर दी मैं हल भी सू पोलीटिकली तौर पर दबे कुछ जन अधिकार दे दते लेकिन जो सोशली जी रिफॉर्म होनी है सोशल रिफॉर्म होनी है वो अले लड़ाई बाकी है।
देखो ना, उहदा डे हजे भी अपनी जेकर गल करिए ठीक है, जिथे पढ़ लिख गए लोग, जे आप अपना पंजाब की गल करिए जिथे गुरुआ ने बराबरता का कहा, साढ़े तो पंजाब भी अजे बहुत व्डे पद्धर के उत्ते जेकर आप आखिए कि असी इस चीज़ ना स्ट्रगल कर रहे अपनी जी सभ्यता के माण वजो देखदिया ने बाकी कमाल जे लोग पक्षी अंदोलन ने जातां पातां के फासले मिटेंदे ने जी मौजूदा हकूमत आपां दा निक्के हुंदे ने आही पढ़िया ना भी जी हकूमत है वह फर्ज लोगों को आपस में रल के रहन का उत्साहित करन का हुंदा पर हकूमत आप देख रहे जी तोरी फुलका लोगों लड़ा के चलता हुए होर की चाहिए जी। बिल्कुल हाँ जी, तो तोरी फुलकों की गल अगे चलीए तो तोरी फुलका ही फिर चलूगा, कहिंदे कुरान दीआं 26 आयतां नूं हटाउण दी अर्जी तक दे दित्ती है, किहड़े सैक्शन ने दित्ती जी? ਇਹ ਨਾ ਅਸਲ ਵਿੱਚ ਤੁਹਾਨੂੰ ਯਾਦ ਹੋਣਾ ਕੁਛ ਦਿਨ ਪਹਿਲਾਂ ਇੱਕ ਖਬਰ ਸੀਗੀ, 6 ਮਹੀਨਾ ਕੀ ਮਸਾ ਹੋਇਆ ਹੋਣਾ ਇਹ ਖਬਰ ਨੂੰ, ਤੇ ਇੱਕ ਮੁਸਲਿਮ ਬੰਦਾ ਸੀਗਾ ਤੇ ਬਾਅਦ ਵਿੱਚ ਉਹਦੇ ਲਿੰਕ ਪਤਾ ਲੱਗੇ ਉਹਦੇ ਬਾਰੇ ਕੁਝ ਸਟੋਰੀ ਛੱਪੀਆਂ ਵੀ, ਤਾਂ ਬੰਦਾ ਵੀ ਲੈ ਦੇ ਕੇ ਆਰ ਐਸ ਐਸ ਦਾ ਹੀ ਬੰਦਾ ਸੀਗਾ, ਕਹਿਣ ਨੂੰ ਵੀ ਮਤਲਬ ਮੁਸਲਮਾਨ ਸੀਗਾ, ਪਰ ਕਿਉਂਕਿ ਆਰ ਐਸ ਐਸ ਨੇ ਕੁਝ ਇਹੋ ਜਿਹੇ ਵੀ ਰੱਖੇ ਹੋਏ ਨੇ ਨਾ ਜਿਵੇਂ ਸਿੱਖਾਂ ਦੇ ਵਿੱਚ ਰੱਖੇ ਹੋਏ ਨੇ, ਵੀ ਦੇਖੋ ਜੀ ਇਹ ਜਿਹੜੀਆਂ ਕਰਾਮੀਆਂ 26 ਆਇਤਾਂ ਹੈਗੀਆਂ ਨੇ ਇਹ ਤਾਂ ਬਹੁਤ ਖਤਰਨਾਕ ਨੇ, ਇਹਨਾਂ ਨੂੰ ਉਡਾ ਦੇਣਾ ਚਾਹੀਦਾ ਹੈ, ਇਹ ਤਾਂ ਜੀ ਨਫ਼ਰਤ ਫੈਲਾਉਂਦੀਆਂ ਹੈਗੀਆਂ ਨੇ। ਹੁਣ ਜੇ ਨਫ਼ਰਤ ਫੈਲਾਉਣ ਵਾਲੀਆਂ ਬਾਈ ਜੀ ਆਪਾਂ ਨਾ ਗੱਲਾਂ ਦੀ ਗੱਲ ਕਰੀਏ ਨਾ, ਪੁਰਾਣੇ ਆਪਾਂ ਆਪਣੇ ਗ੍ਰੰਥ ਪੜ੍ਹ ਕੱਢ ਲਈਏ ਹਿੰਦੂ ਧਰਮ ਦੇ, ਤੇ ਉਹਦੇ ਵਿੱਚ ਬਥੇਰਾ ਕੁਛ ਇਹੋ ਜਿਹਾ ਪਿਆ ਹੈਗਾ ਹੈ, ਉਹਦੇ ਵਿੱਚ ਅਸੀਂ ਜਾਂਦੇ ਨਹੀਂ, ਲੇਕਿਨ ਜੇ ਚਲੇ ਗਏ ਤਾਂ ਤੁਸੀਂ ਦੇਖੋ ਕਿ ਜਿਹੜੇ ਸਭਿਅਤਾ ਸੁਭਿਅਤਾ ਦੀ ਤੁਸੀਂ ਗੱਲਾਂ ਕਰਦੇ ਹੋ ਨਾ ਉਹ ਪਰਾ ਹੀ ਹੈ, ਉਹਦੇ ਵਿੱਚ ਆਪਣੀ ਬੇਟੀ ਨਾਲ ਕਿਸੇ ਨੇ ਰੇਪ ਕਰ ਲਿਆ, ਕਿਸੇ ਨੇ ਆਪਣੇ ਜਿਹੜਾ ਕੁਛ ਕਰ ਲਿਆ, ਬਥੇਰਾ ਕੁਛ ਹੈ ਉਹਦੇ ਵਿੱਚ ਹੈ। ਸੋ ਕੁਰਾਨ ਦੀਆਂ ਜਿਹੜੀਆਂ 26 ਆਇਤਾਂ ਨੂੰ ਆਪਣੇ ਮੁਤਾਬਕ ਹੀ ਪ੍ਰਭਾਸ਼ਿਤ ਕਰਕੇ ਨੇ, ਕਿਸੇ ਨੇ ਰਿੱਟ ਪਾ ਦਿੱਤੀ ਸੁਪਰੀਮ ਕੋਰਟ ਦੇ ਵਿੱਚ, ਤੇ ਸੁਪਰੀਮ ਕੋਰਟ ਨੇ ਕਹਿ ਦਿੱਤਾ ਸਿੱਧੇ ਤੌਰ ਤੇ ਕਿ ਬਾਈ ਆਹ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਨੇ ਫਾਲਤੂ ਗੱਲਾਂ ਨੇ, ਇਹ ਤਾਂ ਕੋਈ ਕੋਈ ਆਧਾਰ ਨਹੀਂ ਹੈਗਾ। ਸੋ ਉਹ ਕੁਰਾਨ ਦੀਆਂ 26 ਆਇਤਾਂ ਨੂੰ ਰੱਦ ਕਰਨ ਵਾਲੀ ਜਿਹੜੀ ਅਰਜ਼ੀ ਆ ਉਹ ਸੁਪਰੀਮ ਕੋਰਟ ਨੇ ਰੱਦ ਕਰ ਦਿੱਤੀ ਹੈ। ਚਲੋ ਚੰਗਾ ਜੀ, ਕਿਤੇ ਨਾ ਕਿਤੇ ਤਾਂ ਕਰ ਰਹੇ ਆ, ਪਰ ਹੁਣ ਉੱਥੇ ਕੀ ਕਰੋਗੇ ਜਦੋਂ ਮੱਧ ਪ੍ਰਦੇਸ਼ ਦੇ ਵਿੱਚ ਹੀ ਪੁਲਿਸ ਕੋਵਿਡ ਦੇ ਮਰੀਜ਼ਾਂ ਦੇ ਨਾਲ ਡਾਂਗ ਸੁੱਟਾ ਫੇਰਦੀ ਹੈ? ਦੱਸੋ ਕੀ ਕਹੋਗੇ ਉੱਤੇ? ਕੋਵਿਡ ਦੇ ਦੌਰਾਨ ਜਿਹੜੀ ਕੁੱਟਮਾਰ ਦੇ ਮਾਮਲੇ ਆਪਾਂ ਪਿਛਲੇ ਸਾਲ ਪੰਜਾਬ 'ਚ ਵੀ ਦੇਖੇ ਹੋਏ ਨੇ, ਪਰ ਉਲਟਾ ਹੁੰਦਾ ਕੀ ਕਿ ਤੁਹਾਡੇ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਪੁਲਿਸ ਕਰਦੀ ਹੈ ਕੁੱਟਮਾਰ, ਤੇ ਉਹ ਖਬਰ ਜਿਹੜਾ ਇੱਕ ਬਹੁਤ ਜ਼ਿੰਮੇਵਾਰ ਅਖਬਾਰ ਹੈ ਪੰਜਾਬੀ ਦਾ, ਉਹਨੇ ਐਂ ਦਿਖਾ ਦਿੱਤਾ ਕਿ ਲੋਕਾਂ ਨੇ ਪੁਲਿਸ ਉੱਤੇ ਕੁੱਟਮਾਰ ਕੀਤੀ। ਫਿਰ ਦੁਬਾਰੇ ਅਸੀਂ ਇੱਕ ਸਟੋਰੀ ਕਰਵਾਈ ਜਿਹਦੇ ਵਿੱਚ ਪਤਾ ਲੱਗਿਆ ਕਿ ਭਾਈ ਪੁਲਿਸ ਨੇ ਨਹੀਂ, ਲੋਕਾਂ ਦਾ ਤਾਂ ਰਿਐਕਸ਼ਨ ਬਾਅਦ ਆਇਆ, ਪਹਿਲਾਂ ਪੁਲਿਸ ਨੇ ਜਾ ਕੇ ਕਿਵੇਂ ਲੰਮੇ ਪਾ ਕੇ ਕੁੱਟੇ ਲੋਕਾਂ ਨੂੰ, ਔਰਤਾਂ ਤੱਕ ਨੂੰ ਕੁੱਟਿਆ ਹੈ, ਤੇ ਸੋ ਇਹ ਤਾਂ ਪੰਜਾਬ 'ਚ ਹੁੰਦਾ ਰਿਹਾ। ਫਿਰ ਮੁਰਗੇ ਬਣਾਉਣੇ, ਲੋਕਾਂ ਨੂੰ ਕੁੱਟਣਾ ਮਾਰਨਾ, ਪਾਸੇ ਸਿੱਕਣੇ, ਇਹ ਤਾਂ ਪੰਜਾਬ 'ਚ ਤਾਂ ਪਿਛਲੇ ਸਾਲ ਹੀ ਦੇਖੇ ਕੋਵਿਡ ਦੇ ਬਹਾਨੇ। ਹੁਣ ਮੱਧ ਪ੍ਰਦੇਸ਼ 'ਚੋਂ ਮਾਮਲਾ ਆਇਆ, ਉਹਦੇ ਵਿੱਚ 20 ਸਾਲ ਦੇ ਇੱਕ ਵਿਅਕਤੀ ਨੂੰ ਜਿਹੜਾ ਹੈਗਾ ਐਤਵਾਰ ਨੂੰ ਜਿਹੜਾ ਹਸਪਤਾਲ ਵਿੱਚ ਲਿਜਾਇਆ ਗਿਆ, ਦੱਸਿਆ ਜਾ ਰਿਹਾ ਕਿ ਪੁਲਿਸ ਵਾਲਿਆਂ ਨੇ ਕਿਵੇਂ ਕੁੱਟਿਆ ਉਹਨਾਂ ਨੂੰ, ਕੋਵਿਡ ਨਾਲ ਸੰਬੰਧਿਤ ਬੰਦਾ ਸੀਗਾ ਵੀ ਇਹਨੂੰ ਇਹਦੀ ਕੁੱਟਮਾਰ ਕੀਤੀ ਗਈ। ਕਿਹਾ ਗਿਆ ਕਿ ਉਹ ਜਿਹੜਾ ਕੋਵਿਡ ਦੇ ਨਿਯਮਾਂ ਦੀ ਉਲੰਘਣਾ ਕਰ ਰਿਹਾ ਹੈਗਾ, ਇੱਕ ਪਿੰਡ ਵਿੱਚ ਕੋਰੋਨਾ ਤੋਂ ਪ੍ਰਭਾਵਿਤ ਇਹ ਹਸਪਤਾਲ ਵਿੱਚ ਜਾ ਰਿਹਾ ਸੀ, ਉਸ ਸਮੇਂ ਜਿਹੜਾ ਇਹਦੀ ਕੁੱਟਮਾਰ ਹੋਈ ਹੈ। ਇਸ ਤੋਂ ਪਹਿਲਾਂ ਹਾਲੇ ਕੁਛ ਦਿਨ ਪਹਿਲਾਂ ਵੀ ਇਹ ਖਬਰ ਆਪਾਂ ਸਾਂਝੀ ਕਰਕੇ ਆਏ ਹਾਂ ਵੀ ਉੱਥੇ ਇੱਕ ਉਹਦੇ ਨਿਆਣੇ ਦੇ ਸਾਹਮਣੇ ਹੀ ਕੁੱਟੀ ਜਾ ਰਿਹਾ ਸੀਗਾ, ਪੁਲਿਸ ਬੰਦੇ ਕੁੱਟੀ ਜਾ ਰਹੇ ਸੀ ਉਹਨੂੰ ਨਾ ਪੁਲਿਸ ਵਾਲੇ, ਉਹ ਵੀਡੀਓ ਬਹੁਤ ਵਾਇਰਲ ਹੋਈ ਸੀਗੀ। ਸੋ ਕੋਰੋਨਾ ਦੇ ਬਹਾਨੇ ਨਾ ਜਿਹੜੇ ਲੋਕਾਂ ਦੇ ਉੱਤੇ ਜ਼ੁਲਮ ਤੇ ਪੁਲਸੀਆ ਜਿਹੜੀ ਤਾਕਤ ਹੈ ਇਹਨੂੰ ਹੱਲਾਸ਼ੇਰੀ ਦੇਣੀ, ਇਹ ਸਭ ਕੁਛ ਹੋ ਰਿਹਾ। ਕੋਰੋਨਾ ਦੀ ਤਾਂ ਮਾਰ ਜਿਹੜੀ ਹੈਗੀ ਆ ਹੈਗੀ ਆ, ਪਰ ਜਿਹੜੀ ਸਰਕਾਰ ਆਪਣੀ ਪੁਲਿਸ ਰਾਹੀਂ ਲੋਕਾਂ ਨੂੰ ਮਾਰ ਰਹੀ ਆ, ਉਹਨਾਂ ਦੇ ਪਾਸੇ ਸੇਕ ਰਹੀ ਆ, ਉਹ ਕਿਤੇ ਹੋਰ ਦੁਖਦਾਈ ਹੈ। ਅਸਲ ਮੈਂ ਬੜੇ ਇਹੀ ਗੱਲ ਆਪਾਂ ਜਦੋਂ ਪਿਛਲੇ ਸਾਲ ਵੀ ਸਾਲ ਹੋ ਚੱਲਿਆ, ਸਾਲ ਤੋਂ ਉੱਤੇ ਹੀ ਦਿਨ ਹੋ ਗਏ ਸ਼ੁਰੂਆਤ 'ਚ, ਜਦੋਂ ਪੁਲਿਸ ਨੂੰ ਕਹਿੰਦੇ ਹੁੰਦੇ ਨਾ ਵੀ ਖੁੱਡੇ 'ਚ ਬੰਦ ਹੁੰਦੇ, ਜਦੋਂ ਕੁੱਕੜ 'ਤੇ ਜਦੋਂ ਬਾਹਰ ਨਿਕਲਦਾ ਫਿਰ ਇੱਕ ਦੂਜੇ 'ਤੇ ਤਾੜਾਂ ਮਾਰਦੇ ਆ ਉਹ, ਹੈਂਜੀ ਐਨ ਪੂਰੀਆਂ ਫੰਘ ਖਿਲਾਰ ਕੇ ਇੱਕ ਦੂਜੇ ਜਦੋਂ ਪੰਜੇ ਮਾਰਦੇ ਉਹਨੂੰ ਤਾੜ ਮਾਰਨੀ ਕਹਿੰਦੇ ਆ। ਪੁਲਿਸ ਵਾਲਿਆਂ ਨੇ ਵੀ ਕੰਮ ਫਿਰ ਭਾਰਤ ਦੇ ਵਿੱਚ ਜਿਵੇਂ ਗੱਲ ਕਹਿੰਦੇ ਜੇ ਵੱਜੀਆਂ ਪਈਆਂ ਹੁੰਦੀਆਂ ਐਨ ਅੱਕੇ ਪਏ ਹੁੰਦਾ, ਫਿਰ ਐਨ ਕਹਿੰਦੇ ਛੱਲੀਆਂ ਵਾਂਗੂ ਕੁੱਟੇ ਲੋਕ। ਅਸਲ 'ਚ ਨਾ ਇਹਦੇ ਵਿੱਚ ਇੱਕ ਹੋਰ ਚੀਜ਼ ਬੜੀ ਦੇਖਣ ਵਾਲੀ ਆ ਦਾਨੇ ਵਾਲੀ ਸਰ, ਜਦੋਂ ਨਾ ਪੁਲਿਸ ਕੁੱਟਦੀ ਹੈ ਨਾ, ਆਹ ਜਿਹੜੇ ਸਾਡਾ ਮਿਡਲ ਕਲਾਸ ਆ ਜਿਹਦੇ ਵਿੱਚ ਆਪਾਂ ਲੋਕ ਵੀ ਆ ਜਾਂਦੇ ਹਾਂ, ਵੀ ਬੜਾ ਖੁਸ਼ ਹੁੰਦੇ ਆ ਵੀ ਦੇਖੋ ਜੀ ਇਹ ਬੰਦਾ ਨੇ ਨਾ ਕੁੱਟ ਪੈਣੀ ਚਾਹੀਦੀ ਸੀ ਕਿਉਂਕਿ ਇਹਨਾਂ ਨੇ ਨਿਯਮਾਂ ਦੀ ਉਲੰਘਣਾ ਕੀਤੀ ਹੈ। ਇੱਥੋਂ ਤੱਕ ਕਿ ਹਰੇਕ ਏਦਾਂ ਦੇ ਥਾਣੇ ਦੇ ਵਿੱਚ ਇੱਕ ਏਦਾਂ ਦਾ ਜਿਹੜਾ ਟੋਰਚਰ ਰੂਮ ਹੁੰਦਾ ਹੈਗਾ, ਠੀਕ ਹੈ, ਜਿਹਦੇ ਵਿੱਚ ਸਾਡੇ ਵਰਗੇ ਮਿਡਲ ਕਲਾਸੀ ਬੰਦਾ ਨਾ ਜਾਂਦਾ ਵੀ ਆਹ ਦੇਖ ਮੇਰੀ ਕੰਮ ਵਾਲੀ ਨੇ ਨਾ ਚੋਰੀ ਕੀਤੀ, ਇਹਨੂੰ 4 ਥੱਪੜ ਲਾ ਕੇ ਤਾਂ ਪੁੱਛੋ ਜ਼ਰਾ, ਹੈ ਤੇ
ਦਾ ਮਤਲਬ ਕਿ ਜਿਹੜਾ ਇੱਕ ਪੁਲਸੀਆ ਤੰਤਰ ਦਾ ਜਿਹੜਾ ਜ਼ੁਲਮ ਆ ਇੱਕ ਲੋਕਾਂ ਦੇ ਪ੍ਰਤੀ, ਉਹਨੂੰ ਸਾਡੀ ਆਪਣੀ ਜਿਹੜੀ ਸੋਸਾਇਟੀ ਨੇ ਕਿਤੇ ਨਾ ਕਿਤੇ ਮਾਨਤਾ ਦਿੱਤੀ ਹੋਈ ਆ। ਸਾਡੇ ਮਨ ਅਸੀਂ ਕਹਿਣ ਨੂੰ ਤਾਂ ਬਥੇਰੇ ਪੜ੍ਹ ਲਿਖ ਕੇ, ਪਰ ਜਿਹੜੇ ਅੰਦਰ ਹੀ ਸਾਡੇ ਅੰਦਰ ਸਾਡੀ ਅਧਿਕਾਰ ਕੀ ਹੁੰਦੇ ਨੇ, ਸਾਡੇ ਅੰਦਰ ਜਿਹੜੀ ਇੱਕ ਡੈਮੋਕ੍ਰੇਸੀ ਹੁੰਦੀ ਕੀ ਆ, ਅਸੀਂ ਅੱਜ ਵੀ ਕਹਾਂਗੇ ਬਹੁਤ ਸਾਰੇ ਬੰਦੇ ਮਿਲ ਜਾਣਗੇ, ਹਾਂਜੀ ਇਨਕਾਊਂਟਰ ਬਹੁਤ ਵਧੀਆ ਹੁੰਦੇ ਨੇ, ਤੇ ਅੱਤਵਾਦੀ ਨੂੰ ਤਾਂ ਐਂ ਮਾਰਨਾ ਚਾਹੀਦਾ ਹੈਗਾ, ਇਹ ਵੱਖਰੀ ਗੱਲ ਆ। ਜਦੋਂ ਬਲਾਤਕਾਰ ਦੀ ਕੋਈ ਖਬਰ ਆਉਂਦੀ ਉਦੋਂ ਆਪਾਂ ਕਿਵੇਂ ਲੱਗ ਜਾਂਦੇ ਵੀ ਇਹਨੂੰ ਫਾਹੇ ਟੰਗੋ ਸ਼ਰੇ ਬਾਜ਼ਾਰ ਐਂ ਕਰੋ ਐਂ ਕਰੋ, ਉਹ ਵੀ ਇੱਕ ਤਰ੍ਹਾਂ ਦੀ ਬਿਲਕੁਲ ਉਹਨੂੰ ਫਾਹੇ ਟੰਗੋ ਉਹਦਾ ਲਿੰਗ ਕੱਟ ਦਿੱਤਾ ਜਾਵੇ। ਹਾਲਾਂਕਿ ਸਾਨੂੰ ਪਤਾ ਵੀ ਬਲਾਤਕਾਰ ਦੀਆਂ ਘਟਨਾਵਾਂ ਨਾਲ ਜੇ ਫਾਂਸੀ ਹੋਣ ਲੱਗ ਗਈ ਤਾਂ ਉਹ ਬਲਾਤਕਾਰ ਦੀਆਂ ਘਟਨਾਵਾਂ ਰੁਕਣੀਆਂ ਨੀ, ਫਿਰ ਬੰਦਾ ਬਲਾਤਕਾਰ ਕਰਨ ਤੋਂ ਬਾਅਦ ਔਰਤ ਨੂੰ ਮਾਰਦਿਆ ਕਰੂਗਾ ਨਿਸ਼ਾਨ ਮਿਟਾਉਣ ਦੇ ਲਈ। ਸੋ ਇਹ ਮਤਲਬ ਸਾਡੇ ਅੰਦਰ ਜਿਹੜੀ ਇੱਕ ਡੈਮੋਕ੍ਰੇਟਿਕ ਵੈਲਿਊਜ ਕੀ ਹੁੰਦੀਆਂ ਨੇ ਉਸ ਬਾਰੇ ਅਸੀਂ ਆਪ ਹੀ ਜਿਹੜੇ ਹੈਗੇ ਆ ਸੁਚੇਤ ਨਹੀਂ ਹੈਗੇ। ਇਸ ਕਰਕੇ ਕਈ ਵਾਰ ਤੁਸੀਂ ਪਿਛਲੇ ਸਾਲ ਦੇਖੋ ਜਦੋਂ ਮੁਰਗੇ ਬਣਾ ਰਹੀ ਸੀ ਪੰਜਾਬ ਪੁਲਿਸ, ਉਦੋਂ ਬਹੁਤ ਸਾਰੇ ਲੋਕ ਆਪਣੇ ਵਟਸਐਪ ਗਰੁੱਪਾਂ 'ਚ ਪਾ ਰਹੇ ਸੀ ਦੇਖੋ ਜੀ ਪੁਲਿਸ ਕਿੰਨਾ ਵਧੀਆ ਕੰਮ ਕਰ ਰਹੀ ਹੈ। ਅਸਲ ਵਿੱਚ ਤੁਸੀਂ ਜਿਸ ਚੀਜ਼ ਦੀ ਨਾ ਖੁਸ਼ੀ ਮਨਾ ਰਹੇ ਹੋ, ਤੁਸੀਂ ਆਪਣੇ ਅਧਿਕਾਰਾਂ ਦੇ ਕਤਲ ਹੋਣ ਦੀ ਖੁਸ਼ੀ ਮਨਾ ਰਹੇ ਹੋ। ਹੈ ਤਾਂ ਅਧਿਕਾਰਾਂ ਦੇ ਕਤਲ ਹੀ ਜੀ, ਇੱਥੇ ਕੌਣ ਪੁੱਛੇ ਹੈ ਜੀ। ਅਤੇ ਜੇਕਰ ਆਪਾਂ ਕਰੋਨਾ ਕਾਰਜ ਕਾਲ ਦੇ ਦੌਰਾਨ ਸਰਕਾਰਾਂ ਦੇ ਕੰਮ ਕਾਜ ਦੀ ਤੁਲਨਾ ਕਰੀਏ ਜੀ, ਹੁਣ ਦੇਖੋ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜਾ ਤਾਂ ਇਹਨਾਂ ਨੇ ਕੁਛ ਕਰਨਾ ਸੀਗਾ ਲੋਕਾਂ ਨੂੰ ਅੰਦਰ ਤਾੜ ਕੇ ਆਪਦੇ ਕਾਨੂੰਨ ਕਰ ਲਏ। ਹੁਣ ਹੈਰਾਨੀ ਹੈ ਕਿ ਦੇਖੋ ਅੱਜ ਬਿਆਨ ਮੈਂ ਦੇਖ ਰਿਹਾ ਕਿ ਮੁੱਖ ਮੰਤਰੀ ਪੰਜਾਬ ਕਹਿੰਦੇ ਸਾਡੇ ਕੋਲ ਸਿਰਫ 5 ਦਿਨਾਂ ਦੀਆਂ ਵੈਕਸੀਨ ਰਹਿ ਗਈਆਂ ਨੇ। ਇਹ ਵੀ ਹੁਣ ਖਬਰ ਆ ਰਹੀ ਹੈ ਕਹਿੰਦੇ ਜੀ ਪਤਾ ਨਹੀਂ ਕਿੰਨੇ ਬਿਲੀਅਨ ਡਾਲਰ ਦਾ ਕਰਜ਼ਾ ਹੀ ਲੈ ਲਿਆ ਕਰੋਨਾ ਦੇ ਨਾਂ 'ਤੇ, ਅਤੇ ਮੁਫ਼ਤ 'ਚ ਅਸੀਂ ਵੰਡ ਰਹੇ ਹਾਂ ਜੀ ਕਰੋਨਾ ਦੀਆਂ ਵੈਕਸੀਨ ਹੋਰ ਦੂਜੇ ਦੇਸ਼ਾਂ ਨੂੰ। ਅਸਲ ਦੇ ਵਿੱਚ ਨਾ ਸਰਕਾਰ ਜਿਹੜੀ ਹੈ ਨਾ ਸੈਂਟਰ ਵਾਲੀ, ਉਹਨੂੰ ਨਾ ਦਿਖਾਵਾ ਕਰਨਾ ਆਉਂਦਾ ਵੀ, ਕਿਉਂਕਿ ਜਿਹੜਾ ਵੀ ਕੋਈ ਨਾ ਏਦਾਂ ਹਲਕੇ ਪੱਧਰ ਦਾ ਲੀਡਰ ਹੁੰਦਾ ਨਾ, ਉਹ ਨਾ ਜ਼ਮੀਨੀ ਤੌਰ ਤੇ ਨੀ ਕੁਛ ਕਰਦਾ ਹੁੰਦਾ, ਪਰ ਪ੍ਰਚਾਰ ਉਹ ਕਰਦਾ ਹੁੰਦਾ ਆਪਣੀ ਛੋਟੀ ਜਿਹੀ ਚੀਜ਼ ਜਿਹੜੀ ਮਤਲਬ ਕਿਸੇ ਵੀ ਗਵਰਨਮੈਂਟ ਨੇ ਗਵਰਨਮੈਂਟ ਬਣਨ ਤੋਂ ਬਾਅਦ ਕਰਨੀ ਆ। ਉਦਾਹਰਣ ਸਰਸਵਤੀ ਬਾਨੇਵਾਲੀਆ ਦੇ ਕੋਲ ਰੇਡੀਓ ਹੈ, ਪੰਜਾਬ ਰੇਡੀਓ ਪੰਜਾਬ ਟੂਡੇ ਹੈ, ਉਹਨਾਂ ਨੇ ਰੇਡੀਓ ਚਲਾਉਣਾ ਹੀ ਹੈ ਵੀ ਪ੍ਰੋਗਰਾਮ ਕਰਨਾ ਹੀ ਕਰਨਾ। ਜੇ ਉਸੇ ਨੂੰ ਵੀ ਉਹ ਕਹਿਣਗੇ ਦੇਖ ਲਓ ਵੀ ਚੱਕ ਤੇ ਫੱਟੇ ਮੈਂ ਤਾਂ ਇਹ ਪ੍ਰੋਗਰਾਮ ਕਿੱਦਾਂ ਰੋਜ਼ ਕਰਦਾ ਐਂ ਕਰਦਾ, ਵੀ ਜੇ ਇਹ ਮਤਲਬ ਰੇਡੀਓ ਹੈ ਤਾਂ ਕਰਨਾ ਹੀ ਹੈ ਨਾ। ਹਾਂ ਕਰਨਾ ਹੀ ਸਾਡੀ ਕੰਮ ਹੈ, ਮੈਂ ਤਾਂ ਹੋਰ ਮੈਂ ਕਈ ਵਾਰੀ ਬੱਚਿਆਂ ਨੂੰ ਇੱਥੇ ਕਹਿ ਦਿੰਦਾ ਨਾ, ਮੈਂ ਕਿਹਾ ਬੇਟੇ ਇੱਕ ਫਿਲਮ ਦੇਖਿਓ ਮੇਰਾ ਨਾਮ ਜੌਕਰ, ਉਹਦੇ ਵਿੱਚ ਉਹ ਵਿਚਾਰੇ ਦੀ ਮਾਂ ਮਰ ਜਾਂਦੀ, ਉਹ ਘਰੇ ਪਈ ਹੁੰਦੀ, ਉਹ ਕਹਿੰਦਾ ਬਟ ਸ਼ੋ ਮਸਟ ਗੋ ਔਨ। ਠੀਕ ਹੈ, ਅਸੀਂ ਸਾਡਾ ਕਿੱਤਾ, ਅਸੀਂ ਕਿਸੇ ਨੂੰ ਦੇਖੋ ਮੈਂ ਕਈ ਵਾਰੀ ਇਹ ਵੀ ਕਹਿੰਦਾ ਹੁੰਦਾ ਯਾਰ ਠੀਕ ਹੈ ਮੈਂ ਹੁਣ ਕਿਸੇ ਨੂੰ, ਮੈਨੂੰ ਪਤਾ ਵੀ ਚਲੋ ਆਪਾਂ ਗੱਲ ਕਰਨੀ ਬਣ ਗਈ, ਹੁਣ ਦਿੱਲੀ ਦੇ ਵਿੱਚ ਮੇਰੇ ਪੁਲਿਸ ਨੇ ਕੁੱਟਿਆ ਵੀ ਹੈ ਜੀ, ਪੱਤਰਕਾਰ ਖਬਰ ਕਰ ਰਹੇ ਸੀ, ਹੁਣ ਮੈਨੂੰ ਪਤਾ ਵੀ ਜੇ ਪੁਲਿਸ ਦੀ ਖਬਰ ਮੈਂ ਚੈੱਕ ਕਰੂੰਗਾ ਤਾਂ ਪੁਲਿਸ ਦੀ ਤਾਂ ਪੀੜ ਹੋਊਗੀ, ਉਹਨੂੰ ਪਤਾ ਵੀ ਕੱਲ੍ਹ ਨੂੰ ਹਿਊਮਨ ਰਾਈਟ ਵੀ ਚੱਕ ਸਕਦਾ। ਅੱਜ ਤਾਂ ਠੀਕ ਹੈ ਸਰਕਾਰ ਉਹਨਾਂ ਦੇ ਨਾਲ ਆ, 5 ਸਾਲਾਂ ਨੂੰ ਸਰਕਾਰ ਤਿੰਨਾਂ ਨੂੰ ਬਦਲ ਗਈ, ਅਤੇ ਇਹੀ ਖਬਰ ਨੂੰ ਇਹੀ ਕੁੱਟਮਾਰ ਨੂੰ ਕੀ ਕਹਿੰਦੇ ਖਿੱਚ ਵੀ ਸਕਦੇ ਆ। ਉਹਨਾਂ ਨੇ ਮੇਰਾ ਕੈਮਰਾ ਹੀ ਭੰਨਿਆ, ਉਹਨਾਂ ਨੇ ਮੇਰੇ ਗਿੱਟੇ ਵੀ ਛਾਂਗੇ ਚੰਗੀ ਤਰ੍ਹਾਂ ਨਾਲ, ਉਹ ਤਾਂ ਮੈਂ ਆਪਦਾ ਬਚ ਕੇ ਮਿਹਨਤ ਮਾਦਰ ਕਰਕੇ ਮੈਂ ਤਾਂ ਆਪਦੀ ਚੀਜ਼ ਤਾਂ ਲੈ ਆਇਆ ਨਾ। ਇਹ ਪੱਤਰਕਾਰ ਤਾਂ ਕੋਈ ਆਕੜ ਨਹੀਂ ਹੁੰਦੀ, ਸੋ ਇਹ ਆਖੀਏ ਜੀ ਸਾਡੀ ਗੱਲ ਹੋ ਗਈ। ਇਹ ਤਾਂ ਚੀਜ਼ ਹੈ ਕਿ ਠੀਕ ਹੈ ਸਾਨ ਨਹੀਂ ਹੈ, ਹੁਣ ਮੇਰੇ ਬ੍ਰਦਰ ਲਾ ਦਾ ਯੰਗ ਸੀ, ਉਹਦੀ ਡੈਥ ਹੋ ਗਈ, ਉਹਦੀ ਮੈਂ ਪਾ ਕੇ ਵਿਚਾਰੇ ਨੂੰ ਉੱਥੇ ਫਰੀਜ਼ਰ 'ਚ ਮੈਂ ਆ ਕੇ ਇੱਥੇ ਪ੍ਰੋਗਰਾਮ ਕੀਤਾ। ਮੈਂ ਛੁੱਟੀ ਨਹੀਂ ਲੈ ਸਕਦਾ, ਕੋਈ ਇਹੋ ਜਿਹੀ ਮਜਬੂਰੀ ਹੋ ਜਾਂਦੀ ਹੈ ਤਾਂ ਉਹਦੀ ਫੋਨ ਆਉਣੇ ਸ਼ੁਰੂ ਹੋ ਜਾਂਦੇ, ਲਿਸਨਰ ਦੀ ਗੱਲ ਕੀ ਹੋ ਗਈ ਜੀ, ਕੀ ਗੱਲ ਅੱਜ ਪ੍ਰੋਗਰਾਮ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਵੀ ਤਾਂ ਉਹਨਾਂ ਦੀ ਵੀ ਤਾਂ ਤ੍ਰਿਪਤੀ ਦੀ ਇੱਕ ਜ਼ਰੂਰਤ ਹੈ, ਅਸੀਂ ਆਪਦਾ ਕਿੱਤਾ ਕਰ ਰਹੇ ਹਾਂ। ਜੇ ਕੋਈ ਮੰਨ ਲਓ ਹੁਣ ਮੈਂ ਰੱਬ ਦੀ ਧਰਾਂ ਦਾ, ਮੈਂ ਕੋਈ ਮੈਨੂੰ ਕਹੇ ਵੀ ਇਹ ਤਾਂ ਜੀ ਬਹੁਤ ਵਧੀਆ ਬੋਲਦਾ ਫਲਾਨਾ ਕਰਦਾ, ਵੀ ਮੇਰੀ ਡਿਊਟੀ ਹੈ, ਕਿਹੜਾ ਵੱਡਾ ਕੰਮ ਕਰਦਾ ਮੈਂ, ਠੀਕ ਹੈ ਜੇ ਕੋਈ ਵੀ ਜੇ ਤਾਂ ਜੀ ਬੜਾ ਸੱਚ ਬੋਲਦਾ, ਖਰੀਆਂ ਖਰੀਆਂ ਸੁਣਾਉਂਦਾ, ਖਰੀਆਂ ਖਰੀਆਂ ਸੁਣਾਉਣਾ ਕੋਈ ਤੁਹਾਡੀ ਯੋਗਤਾ ਨਹੀਂ, ਇਹ ਤੁਸੀਂ ਕੰਮ ਕਰਨਾ ਹੀ ਕਰਨਾ ਜੇ ਤੁਸੀਂ ਪੱਤਰਕਾਰ ਹੋ। ਹਾਂ ਬਿਲਕੁਲ, ਫਰਜ਼ ਪੱਤਰਕਾਰ ਦਾ ਹੈ। ਤੇ ਹੁਣ ਜੇ ਸਾਡਾ ਪ੍ਰਧਾਨ ਮੰਤਰੀ ਨੇ ਜਿਹੜੀ ਐਕਟੀਵਿਟੀ ਆਮ ਕਰਨੀ ਹੈ ਵੀ ਜਨਤਾ ਨੂੰ ਸੰਭਾਲਣਾ, ਉਹਦੀਆਂ ਸਿਹਤ ਸੇਵਾਵਾਂ ਦੀ ਗੱਲ ਕਰਨੀ ਹੈ, ਉਹਨੂੰ ਹੀ ਮਤਲਬ ਇੱਕ ਉਹ ਫੰਕਸ਼ਨ ਦੇ ਤੌਰ ਤੇ ਕਰੂਗੀ। ਦੇਖੋ ਜੀ ਅੱਜ ਕਰੋਨਾ ਟੀਕਾ ਦਿਵਸ ਮਨਾ ਰਹੇ ਹਾਂ, ਕਰੋਨਾ ਦਾ ਹੈ, ਅਸੀਂ ਟੀਕਾ ਲਾਉਣਾ ਇਹਨੂੰ ਜਸ਼ਨ ਦੇ ਤੌਰ ਤੇ ਮਨਾ ਰਹੇ ਹਾਂ। ਬਈ ਇਹ ਆਮ ਰੂਟੀਨ ਵਾਲੇ ਕੰਮ ਨੇ, ਜਿਵੇਂ ਜਿਹੜੇ ਕਿ ਤੁਹਾਡੇ ਜਾਂ ਮੇਰੇ ਨੇ ਉਸੇ ਤਰ੍ਹਾਂ ਇਹ ਸਰਕਾਰ ਦੇ ਹੁੰਦੇ ਨੇ, ਉਸੇ ਨੂੰ ਹੀ ਉਤਸ਼ਾਹ ਦੇ ਤੌਰ ਤੇ ਵੱਡੇ ਪਰਵ ਦੇ ਤੌਰ ਤੇ ਮਨਾ ਰਹੇ ਨੇ। ਤੇ ਅੱਛਾ ਉਹਦੇ ਵਿੱਚ ਵੀ ਫਿਰ ਖਰੇ ਨਹੀਂ ਹੈਗੇ, ਹੁਣ ਜਿਹੜੀ ਇਹ ਵੈਕਸੀਨ ਹੈ ਉਹ ਫ੍ਰੀ ਲੱਗਣੀ ਚਾਹੀਦੀ ਹੈ, ਅਸੀਂ ਜਿਹੜਾ ਦੇਖੋ ਉਹਦੇ ਉਹ 300 ਤੱਕ ਵੀ ਲੱਗ ਰਹੀ ਹੈ, 350 ਤੱਕ ਵੀ ਲੱਗ ਰਹੀ ਹੈ। ਤੇ ਅੱਛਾ ਦੂਜਾ ਇਹ ਵੈਕਸੀਨ ਬਾਰੇ ਭੁਲੇਖੇ ਜਿਹਾ ਨਹੀਂ ਹੋਣੇ ਚਾਹੀਦੇ, ਅਜੇ ਤੱਕ ਡਾਕਟਰਾਂ ਨੂੰ ਵੀ ਭੁਲੇਖੇ ਰਹੇ ਨੇ ਹੈ, ਤੇ ਪੰਜਾਬ ਦੀ ਸਰਕਾਰ ਕਹਿੰਦੀ ਕਿ ਸਾਡੇ ਕੋਲ 5 ਦਿਨ ਦੀ ਵੈਕਸੀਨ ਹੈ, ਇਸ ਤੋਂ ਬਾਅਦ ਹੈ ਨਹੀਂ ਗੀ। ਤੁਸੀਂ ਇੱਕ ਦੱਸ ਦਾ ਵੱਡੇ ਤੌਰ ਤੇ ਪਰਵ ਮਨਾ ਰਹੇ ਹੋ, ਅੱਛਾ ਫਿਰ ਵਿਦੇਸ਼ਾਂ ਨੂੰ ਜਿਹੜਾ ਤੁਸੀਂ ਦੇਣ ਦੀ ਗੱਲ ਕਰ ਰਹੇ ਹੋ, ਦੇ ਵੀ ਰਹੇ ਹੋ, ਉੱਥੇ ਜਿਹੜੀ ਹੈਗੀ ਹੈ ਬਹੁਤੇ ਇਹ ਵੀ ਆ ਰਹੇ ਫ੍ਰੀ ਦੇ ਰਹੇ ਹੋ ਜੀ, ਵੱਡਾ ਪਣ ਦਿਖਾ ਰਹੇ ਹੈਗੇ ਹੋ, ਪਰ ਆਪਣੀ ਜਨਤਾ ਲਈ ਜਿਹੜਾ ਇਹ ਫ੍ਰੀ ਹੈ ਨੀ ਗੀ ਬਈ, ਇਹੀ ਚੱਕਰ ਆ। ਇਹ ਦੂਸਰੇ ਮਸਲੇ ਤੇ ਤੁਸੀਂ ਜਿਹੜਾ ਕਰੋਨਾ ਦੀ ਆੜ ਦੇ ਵਿੱਚ ਲੇਬਰ ਕਾਨੂੰਨ ਹੈ,
ਵੱਡੇ ਵੱਡੇ ਧਨਾਡਾਂ ਨੂੰ ਫੈਕਟਰੀ ਮਾਲਕਾਂ ਨੂੰ ਸੁਵਿਧਾ ਵਾ ਤੇ ਆਮ ਵਰਤਾਰਾ ਨੂੰ ਕੋਈ ਸੁਵਿਧਾ ਨਹੀਂ ਹੈਗੀ। ਤੁਸੀਂ ਆ ਕਿਸਾਨੀ ਕਾਨੂੰਨ ਲੈ ਆਉਂਦੇ ਹੈਗੇ ਨੇ ਇਹਦੇ ਵਿੱਚ ਹੀ, ਤੁਸੀਂ ਇਹਦੇ ਵਿੱਚ ਹੀ ਜਿਹੜਾ ਹੈਗਾ ਆਮ ਨਾਗਰਿਕਾਂ ਦੇ ਅਧਿਕਾਰਾਂ ਨੂੰ ਲੈ ਕੇ ਕਾਨੂੰਨ ਜਿਹੜੇ ਬਣਾ ਦਿੱਤੇ ਨੇ, ਧਾਰਨ ਕਰਨ ਵਾਲੇ ਕਾਨੂੰਨ ਬਣਾ ਦਿੱਤੇ ਨੇ, ਤੁਸੀਂ ਇਹਦੇ ਵਿੱਚ ਹੀ ਕਰੋਨਾ ਦੀ ਆੜ ਦੇ ਵਿੱਚ ਹੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਨਿਆਣਿਆਂ ਦੇ ਉੱਤੇ ਕੇਸ ਕਰ ਦਿੱਤੇ ਨੇ। ਮਤਲਬ ਜੇ ਪੂਰੀ ਲਿਸਟ ਸੁਣਾਉਣ ਲੱਗ ਜਾਈਏ ਤਾਂ ਕੰਡਾ ਇਸੇ ਤੇ ਲੱਗ ਜੂਗਾ। ਸਗੋਂ ਕਰੋਨਾ ਨੂੰ, ਕਰੋਨਾ ਵਰਗੀ ਐਡੀ ਜਿਹੜੀ ਉਹ ਹੈਗੀ ਆ ਸਮੱਸਿਆ ਵਾ, ਉਹਨੂੰ ਤਾਂ ਤੁਸੀਂ ਜਸ਼ਨ ਦੇ ਤੌਰ ਤੇ ਲਿਆ ਬਈ, ਤੁਸੀਂ ਫਿਰ ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ। ਸੋ ਇਸ ਕਰਕੇ ਸਾਡੇ ਪ੍ਰਧਾਨ ਮੰਤਰੀ ਨੂੰ ਇਹ ਆਦਤ ਹੈ ਕਿ ਜਿਹੜੇ ਰੁਟੀਨ ਦੇ ਕੰਮ ਆ ਨਾ, ਜਿਹੜੇ ਰੁਟੀਨ ਚ ਕਿਸੇ ਨੇ ਵੀ ਕਰਨੇ, ਕਿਸੇ ਮਾਸਟਰ ਨੇ ਪੜ੍ਹਾਉਣਾ, ਕਿਸੇ ਪੱਤਰਕਾਰ ਨੇ ਆਪਦੀ ਪੱਤਰਕਾਰੀ ਕਰਨੀ ਆ, ਕਿਸੇ ਨੇ ਕੁਛ ਕਰਨਾ, ਤੇ ਸਰਕਾਰ ਨੇ ਕੰਮ ਕਰਨਾ, ਤੇ ਉਹਨੂੰ ਵੀ ਉਹ ਜਸ਼ਨ ਦੇ ਤੌਰ ਤੇ ਵੀ ਮੈਂ ਹੀ ਮਹਾਨ ਬੰਦਾ, ਮੈਂ ਹੀ ਕਰ ਰਿਹਾ ਵਾਂ, ਹੋਰ ਕੋਈ ਕਰ ਨਹੀਂ ਸਕਦਾ। ਪਰ ਦੇਖੋ ਇਹਦੇ ਵਿੱਚ ਇੱਕ ਹੋਰ ਬੜਾ ਧਾਂਦਲੀਆਂ ਸਾਹਮਣੇ ਆਉਂਦੀਆਂ ਨੇ ਜੀ, ਕਹਿੰਦੇ ਕਰੋਨਾ ਦੇ ਟੈਸਟ ਜਿਹੜੇ ਨੇ ਨਾ, ਹੁਣ ਦੇਖੋ ਉਦੋਂ ਤੁਹਾਨੂੰ ਪਤਾ ਕਰੋਨਾ ਦੇ ਟੈਸਟ ਨੂੰ ਪੋਜ਼ਿਟਿਵ ਨੈਗੇਟਿਵ, ਪਹਿਲਾਂ ਨੈਗੇਟਿਵ ਪੋਜ਼ਿਟਿਵ ਕਰ ਦਿਓ ਫਿਰ ਨੈਗੇਟਿਵ ਕਰ ਦਿਓ, ਇਹ ਵੀ ਇੱਕ ਬਹੁਤ ਵੱਡੀਆਂ ਧਾਂਦਲੀਆਂ ਸ਼ੁਰੂ ਹੋ ਗਈਆਂ ਨੇ। ਬਾਹਰ ਸਾਡਾ ਇੱਕ ਸੱਜਣ, ਮੈਂ ਇੱਕ ਗੱਲ ਕਰਦਾ, ਸਾਡੇ ਇੱਕ ਜਾਣਕਾਰ ਸੱਜਣ ਮਿੱਤਰ ਸੀ, ਉਹਨੂੰ ਬਾਹਰ ਜਾਣਾ ਸੀ, ਉਹਨੇ ਉਹਦੇ ਚਾਰ ਬੱਚੇ ਪਰਿਵਾਰ ਦੇ ਤਾਂ ਕੱਢ ਲਿਆ ਵੀ ਚਲੋ ਨੈਗੇਟਿਵ ਹੈ, ਉਹਦਾ ਪੋਜ਼ਿਟਿਵ ਕਰਤਾ ਜੀ, ਮੁੜ ਕੇ ਉਹਨੂੰ ਕਹਿੰਦੇ 20,000 ਰੁਪਇਆ ਦੇ ਦੇ ਤੇਰਾ ਨੈਗੇਟਿਵ ਦੀ ਰਿਪੋਰਟ ਬਣਾ ਦੇ, ਉਹਨੂੰ ਪਤਾ ਵੀ ਇਹਦੇ ਬਿਨਾਂ ਜਵਾਕ ਨਹੀਂ ਜਾ ਸਕਦੇ। ਆਪਣੇ ਕੋਲ ਆ ਗਿਆ ਉਹ ਖਾਸਕਰ NRI ਲਈ ਹੈਗਾ ਹੈ, ਤੇ ਇਹ ਕੰਮ 2000 ਤੋਂ ਸ਼ੁਰੂ ਹੋ ਜਾਂਦਾ, ਜਿੱਥੇ ਹੋਰ ਵੀ ਗਰੀਬ ਬੰਦਾ ਹੈਗਾ ਉੱਥੇ ਵੀ ਇਹ 1000 ਤੱਕ ਵੀ ਜਾਂਦਾ। ਹਰਿਆਣੇ ਦੇ ਇੱਕ ਕੁਰਕਸ਼ੇਤਰ ਡਿਸਟ੍ਰਿਕਟ ਦੇ ਵਿੱਚ 1000 ਤੱਕ ਦਾ ਵੀ ਆਇਆ ਮਾਮਲਾ ਸਾਹਮਣੇ ਆਇਆ, ਤੇ ਆਪਣੇ ਪੰਜਾਬ ਦੇ ਵਿੱਚ ਵੱਧ ਵੀ ਸਕਦਾ ਕਿਉਂਕਿ ਉਰੇ ਜੇ NRI ਵਾਲਾ ਮਸਲਾ ਹੋਵੇ। ਕਹਿਣ ਦਾ ਮਤਲਬ ਹੈਗਾ ਆਹ ਸਾਰਾ ਕੁਛ ਕੀ ਹੈ ਵੀ, ਹੁਣ ਮੰਨ ਲਓ ਕਿ ਜੇ ਸੱਚੀ ਮੁੱਚੀ ਕੋਈ ਪੋਜ਼ਿਟਿਵ ਬੰਦਾ, ਉਹਨੂੰ ਤੁਸੀਂ ਕਹਿੰਦੇ ਕਿ ਅਸੀਂ ਤੇਰੇ ਨੈਗੇਟਿਵ ਕਰ ਦਾਂਗੇ, ਤੂੰ 1000 ਰੁਪਏ ਦੇ ਦੇ, ਉਹ ਪੋਜ਼ਿਟਿਵ ਬੰਦਾ ਅੱਗੇ ਜਾ ਕੇ ਕਿੰਨੇ ਨੂੰ ਨੁਕਸਾਨ ਕਰੇਗਾ। ਆਪਣਾ ਸ਼ਵਿੰਦਰ ਜੀ ਅੱਗੇ ਆਪਾਂ ਗੱਲਬਾਤ ਕਰੀਏ ਤਾਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਿਸ ਤਰ੍ਹਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ? ਪੰਜਾਬ ਦੀਆਂ ਮੰਡੀਆਂ ਜਿਹੜੀਆਂ 2 ਦਿਨ ਦੀਆਂ ਖਬਰਾਂ ਆ ਰਹੀਆਂ ਨੇ ਦਾਨੇ ਵਾਲੀਆ ਸਾਹਿਬ, ਉਹਦੇ ਵਿੱਚ ਤਾਂ ਇਹੀ ਹੈ ਕਿ ਕਿਸਾਨਾਂ ਨੇ ਜਿਵੇਂ ਕਿਹਾ ਵੀ FCI ਨੂੰ ਕਣਕ ਦੇਣ ਤੋਂ ਕਿਸਾਨ ਤੇ ਆੜ੍ਹਤੀ ਇਨਕਾਰੀ ਨੇ, ਤੇ ਆੜ੍ਹਤੀਆਂ ਦੇ ਦੋ ਧੜੇ ਬਣ ਗਏ ਨੇ, ਇੱਕ ਤਾਂ ਹੜਤਾਲ ਵਾਪਸ ਲੈਣ ਦੇ ਹੱਕ ਚ, ਇੱਕ ਹੜਤਾਲ ਦੇ ਹੱਕ ਦੇ ਵਿੱਚ ਆ। ਫਿਲਹਾਲ ਕਣਕ ਦੀ ਜਿਹੜੀ ਖਰੀਦ ਆ ਉਹ ਮੁਕੰਮਲ ਰੂਪ ਦੇ ਵਿੱਚ ਸ਼ੁਰੂ ਹੋ ਚੁੱਕੀ ਆ ਪੰਜਾਬ ਸਰਕਾਰ ਦੀ, ਜੇ ਆਪਾਂ ਗੱਲ ਮੰਨੀਏ ਤਾਂ। ਹੁਣ ਜਿਹੜਾ ਸਿੱਧੀ ਰੈਗੀ ਵਾਲਾ ਮਸਲਾ, ਇਹਦੇ ਵਿੱਚ ਸੈਂਟਰ ਨਾਲ ਮੀਟਿੰਗਾਂ ਕਰ ਸਕੀ ਹੈ ਪੰਜਾਬ ਦੀ ਸਰਕਾਰ, ਪਰ ਸਾਨੂੰ ਪਤਾ ਵੀ ਸੈਂਟਰ ਨੇ ਮੰਨਿਆ ਨਹੀਂ ਹੈਗਾ, ਨਾ ਹੀ ਮੰਨਣ ਦੀ ਸਾਨੂੰ ਸੰਭਾਵਨਾ ਹੈਗੀ ਹੈ, ਤੇ ਇਸ ਕਰਕੇ ਹੁਣ ਕੋਈ ਵਿਚਲਾ ਹਾਲੇ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਸਾਨੂੰ ਨੀ ਪਤਾ ਵੀ ਜਿਹੜਾ ਕੀ ਹੋਊਗਾ ਜਾਂ ਕਿਸ ਤਰ੍ਹਾਂ ਇਹਨੂੰ ਕਰੇਗੀ, ਕਿਉਂਕਿ ਹੁਣ ਇੱਕ ਤਰ੍ਹਾਂ ਨਾਲ ਆਪਣਾ ਜਿਹਨੂੰ ਆਪਾਂ ਕਹਿੰਦੇ ਹਾਂ ਨਾ ਕਿ ਬਦਲਾਖੋਰੀ ਦੀ ਭਾਵਨਾ ਤਹਿਤ ਕੰਮ ਕਰ ਰਹੀ ਹੈ, ਤੇ ਉਹ ਲੈ ਦੇ ਕੇ ਸਟੇਟ ਗਵਰਨਮੈਂਟ ਨੂੰ ਲਈ ਸਮੱਸਿਆ ਖੜੀ ਹੋ ਚੁੱਕੀ ਹੈ। ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਦੱਸਿਆ ਜਾ ਰਿਹਾ ਕਿ 68,000 ਦੇ ਮੀਟ੍ਰਿਕ ਟਨ ਦੇ ਕਰੀਬ ਜਿਹੜੀ ਕਣਕ ਦੀ ਖਰੀਦ ਹੋ ਚੁੱਕੀ ਹੈ, ਤੇ ਮੈਂ ਪਰਸੋਂ ਸੰਨਾ ਦੀ ਜਿਹੜੀ ਦਾਣਾ ਮੰਡੀ ਦੇ ਵਿੱਚ ਦੌਰਾ ਕਰਕੇ ਆਇਆ ਸੀ, ਉਸ ਪਹਿਲਾ ਹੀ ਦਿਨ ਸੀਗਾ ਉਸ ਸਮੇਂ, ਥੋੜੀ ਇਸ ਤਰ੍ਹਾਂ ਦੀ ਹਾਲੇ ਉਸ ਤਰ੍ਹਾਂ ਬਹੁਤੀ ਚਹਿਲ ਪਹਿਲ ਲੱਗੀ ਨੀ ਜਿਵੇਂ ਪਿਛਲੇ ਸਾਲ ਜਾਂ ਪਿਛਲੇ ਤੋਂ ਪਿਛਲੇ ਸਾਲ ਲੱਗੀ ਸੀ ਮੈਨੂੰ। ਸੋ ਹਾਲ ਦੀ ਘੜੀ ਜਿਹੜੀ ਸਿੱਧੀ ਰਹਿਗੀ ਆ ਉਹ ਮਸਲਾ ਜਿਹੜਾ ਹੈਗਾ ਉਹ ਬੜਾ ਟੇਢਾ ਮਸਲਾ ਬਣ ਚੁੱਕਾ ਹੈ। ਅੱਛਾ, ਇੱਕ ਚੀਜ਼ ਮੈਨੂੰ ਹੋਰ ਹੈਰਾਨੀ ਦੀ ਗੱਲ ਹੈ, ਠੀਕ ਆ ਦੇਖੋ ਹੁਣ ਕਿਸਾਨਾਂ ਦੇ ਆਪਣੇ ਸੀਗੇ ਨਾਕੇ ਸੀਗੇ ਤਾਂ ਸਾਨੂੰ ਪਤਾ ਲੱਗ ਗਿਆ ਜੀ ਵੀ ਜੀਰੀ ਵੀ ਆ ਗਈ ਤੇ ਕਣਕ ਵੀ ਬਾਹਰੋਂ ਆ ਗਈ। ਹੁਣ ਮੈਨੂੰ ਯਾਦ ਆ ਰਿਹਾ ਮੈਂ 2004-05 ਦੀ ਗੱਲ ਹੈਗੀ ਆ, ਉਦੋਂ ਸ਼ਰਦ ਯਾਦਵ ਜਿਹੜੇ ਸੀਗੇ ਇਹ ਮਿਨਿਸਟਰ ਹੁੰਦੇ ਸੀ, ਫੂਡ ਮਿਨਿਸਟਰ, ਉਦੋਂ ਮੈਂ ਇੱਕ ਚੌਲਾਂ ਦੇ ਉੱਤੇ ਸਟੋਰੀ ਕੀਤੀ ਸੀ ਕਿ ਕਿਵੇਂ ਮੱਧ ਪ੍ਰਦੇਸ਼ ਤੋਂ ਅਤੇ ਕਿਵੇਂ ਬਿਹਾਰ ਤੋਂ ਕਟਨੀ ਤੋਂ ਇੱਥੋਂ ਚੌਲਾਂ ਦੀਆਂ ਭਰੀਆਂ ਭਰੀਆਂ ਗੱਡੀਆਂ ਪੰਜਾਬ ਦੇ ਵਿੱਚ ਆ ਰਹੀਆਂ ਸੀ ਅਤੇ ਗਾਂਹ ਫਿਰ ਉਹ ਸ਼ੈਲਰਾਂ 'ਚ ਆ ਰਹੀਆਂ ਸੀ। ਕਹਿਣ ਤੋਂ ਮਤਲਬ ਕਿ ਸ਼ੈਲਰਾਂ ਦੇ ਵਿੱਚ ਉਹਦੀ ਭਰਪਾਈ ਹੋ ਕੇ ਉਹ FCI ਨੂੰ ਜਾ ਰਹੀ ਸੀ, ਜਿਹਦੇ ਵਿੱਚ ਬਹੁਤ ਵੱਡੀ ਇਨਕੁਆਇਰੀ ਲੱਗੀ ਸੀ। ਆਪਣੇ ਬੜੇ ਸੀਨੀਅਰ IAS ਅਫਸਰ ਸੀਗੇ ਉਦੋਂ FCI ਦੇ ਵਿੱਚ ਸੀ ਪੰਜਾਬ ਕੈਡਰ ਦੇ, ਉਹ ਚਾਰਜਸ਼ੀਟ ਹੋਏ, ਹਜੇ ਵੀ ਉਹਨਾਂ ਦਾ ਕੇਸ ਲਟਕਦੇ ਆ, ਉਹ ਲੰਮਾ ਉਹ ਪੂਰਾ ਖਿਚਾਈ ਹਜੇ ਕਿੰਨੇ ਸਾਲ ਹੋ ਗਏ ਉਹਨੂੰ, ਹਜੇ ਉਹ ਇਸ ਫਾਹੇ ਟੰਗੇ ਹੋਏ ਨੇ। 5 DM ਜਿਹੜੇ ਸੀ ਉਹ ਡਿਸਮਿਸ ਕਰਤੇ ਸੀ FCI ਦੇ। ਹੁਣ ਇਹਦਾ ਮਤਲਬ ਤਾਂ ਮੈਂ ਇਸ ਗੱਲ ਤੋਂ ਹੈਰਾਨ ਹੁੰਦਾ ਸੀ ਵੀ ਮੰਡੀਆਂ ਦੇ ਵਿੱਚ ਰਸ਼ ਕਿਉਂ ਵੱਧ ਰਿਹਾ, ਸਾਰਾ ਕੁਛ ਕਿਉਂ ਹੋ ਰਿਹਾ, ਜ਼ਮੀਨ ਤਾਂ ਹਲਾਂ ਥੱਲੇ ਘੱਟ ਰਹੀ ਹੈ,
ਇਹੋ ਜਿਹੀ ਵਰਾਇਟੀ ਵੀ ਨਵੀਂ ਨਹੀਂ ਆਈ 43 ਤੋਂ ਮਗਰੋਂ, ਜਿਹੜੀ ਆਖੀਏ 43 ਨੇ ਆ ਕੇ ਇੱਕੇਦਮ ਬਦਲਾਅ ਕੀਤਾ ਸੀਗਾ। 40-45 ਮਣ ਕਣਕ ਝੜਦੀ 60 ਮਣ ਹੋ ਗਈ, ਕਣਕ ਵੀ ਉਹੀ 55-60 ਦੇ ਦਰਮਿਆਨ ਝੜਦੀ ਆ, ਨਰਮੇ ਵਾਲੀਆਂ ਤਾਂ ਉਹੀ 35-40 ਰਹਿੰਦੀਆਂ ਨੇ। ਇਹ ਝਾੜ ਕਿਵੇਂ ਵਧੀ ਜਾ ਰਿਹਾ ਸੀ? ਉਹਨੇ ਸਾਰਾ ਕੀ ਕਹਿੰਦੇ ਜਿਹੜਾ ਆਹ ਗੋਰਖ ਧੰਦਾ ਉਹ ਉਜਾਗਰ ਹੋ ਰਿਹਾ ਕਿ ਦੇਖੋ ਟਰਾਲਿਆਂ ਦੇ ਟਰਾਲੇ ਭਰ ਕੇ ਪਹਿਲਾਂ ਹੀ ਕੀ ਕਹਿੰਦੇ ਮੰਡੀਆਂ ਭਰ ਦਿੰਦੇ ਆ। ਜੀ ਬਿਲਕੁਲ, ਇੱਥੇ ਤੁਸੀਂ ਦੇਖੋ ਕਿ ਕੱਲ ਵੀ ਖਬਰ ਆਈ ਹੈ ਵੀ ਕਿਸਾਨਾਂ ਨੇ ਕੁਛ ਤਾਂ ਫੜੇ ਹੈਗੇ ਨੇ ਇਸ ਤਰ੍ਹਾਂ ਦੇ, ਬਾਹਰੋਂ ਆ ਰਹੇ ਟਰਾਲੀਆਂ ਆ ਰਹੀਆਂ ਨੇ, ਲੇਕਿਨ ਉਸ ਇਹ ਤਾਂ ਹੁਣ ਸੁਚੇਤ ਹੋਇਆ ਹੋਇਆ ਨਾ ਕੰਮ। ਇਹਦੇ ਵਿੱਚ ਤਾਂ ਕਿਸਾਨ ਪਿਛਲੇ ਸਾਲ ਵੀ ਕਿਸਾਨਾਂ ਨੇ ਕੋਸ਼ਿਸ਼ ਕੀਤੀ, ਜਦੋਂ ਕਿਸਾਨ ਅੰਦੋਲਨ ਹਾਲੇ ਸ਼ੁਰੂ ਹੋਇਆ ਹੀ ਹੋਇਆ ਸੀ, ਉਦੋਂ ਵੀ ਇਹਨਾਂ ਨੇ ਕਾਫੀ ਕੁਛ ਸਾਹਮਣੇ ਕੀਤਾ ਵੀ ਆਹ ਦੇਖੋ ਜੀ ਬਾਹਰੋਂ ਆ ਰਹੇ ਹੈਗੇ ਨੇ, ਇੱਕ ਪਾਸੇ ਤੁਸੀਂ ਗੱਲਾਂ ਕਰ ਰਹੇ ਹੈਗੇ ਹੋ ਵੀ ਇਹਦੇ ਵਿੱਚ ਊਣ ਤਾਂ ਆਈਆਂ ਨੇ, ਪਰ ਜਿਹੜਾ ਦੋ ਨੰਬਰੀ ਕੰਮ ਜਿਹਾ ਚੱਲਦਾ ਹੈਗਾ ਇਹ ਵੀ ਤਾਂ ਤੁਸੀਂ ਦੇਖੋ। ਹੁਣ ਮਸਲਾ ਇਹ ਹੈਗਾ ਕਿ ਇਹ ਤਾਂ ਹੋ ਗਿਆ ਸੁਚੇਤਨਾ ਦੇ ਪੱਧਰ ਤੇ, ਜਦੋਂ ਕਿਸਾਨ ਮੂਵਮੈਂਟ ਐਕਟਿਵ ਹੈਗੀ ਆ, ਇਹਦੂ ਪਹਿਲਾਂ ਸਾਰਾ ਕੁਛ ਚੱਲਦਾ ਸੀ, ਕੋਈ ਪੁੱਛਣ ਗਿੱਛਣ ਵਾਲਾ ਨਹੀਂ ਸੀਗਾ। ਕਿਉਂਕਿ ਇਸੇ ਦੇ ਵਿੱਚ ਹੀ ਹੁਣ ਬੀਜੇਪੀ ਦੇ ਕਈ ਬੰਦੇ ਜਿਹੜੇ ਹੈਗੇ ਨੇ ਉਹ ਬੜਾ ਜ਼ੋਰ ਸ਼ੋਰ ਨਾਲ ਕਹਿ ਰਿਹਾ ਕਿ ਸਰਕਾਰ ਜਿਹੜਾ ਜ਼ਮੀਨ ਦੇ ਕਾਗਜ਼ਾਤਾਂ ਦਾ ਬੜਾ ਹੋਣਾ ਜ਼ਰੂਰੀ ਹੈ। ਹੈਂਜੀ, ਬੜਾ ਇਸ ਚੀਜ਼ 'ਤੇ ਸੀਗਾ, ਪਰ ਬੈਰੀਅਰਾਂ ਦੇ ਉੱਤੇ ਅਫਸਰ ਸੀ ਜਿਹੜੇ, ਉਹ ਕਿੰਨੀ ਕਮਾਈ ਕਰਦੇ ਹੋਣੇ ਆ, ਇਹ ਵੀ ਇੱਕ ਵੇਖਣ ਵਾਲੀ ਗੱਲ ਹੈ। ਬਿਲਕੁਲ ਜੀ, ਇਹਦੇ ਵਿੱਚ ਬਹੁਤ ਕੁਛ ਆਪਣਾ ਦਾਨਿਆ ਵੀ ਸਰ, ਸਗੋਂ ਇੱਕ ਨੀ, ਇਹਦੇ ਵਿੱਚ ਬਹੁਤ ਸਾਰਾ ਘਾਲਾ ਮਾਲਾ ਸੀਗਾ, ਤੇ ਸਗੋਂ ਜਦੋਂ ਇਹ ਇਹਨਾਂ ਨੇ ਆਪਣੇ ਜਦੋਂ ਨਵੇਂ ਕਾਨੂੰਨ ਆਉਣਗੇ ਉਹਦੇ ਵਿੱਚ ਹੋਰ ਬਹੁਤ ਕੁਛ ਨੰਗਾ, ਉਹਦੇ ਵਿੱਚ ਹੋਰ ਇਦੂ ਵੱਧ ਘਾਲ, ਫਿਰ ਤਾਂ ਤੁਹਾਡਾ ਕੁਛ ਰਹਿਣਾ ਹੀ ਨੀ ਹੈਗਾ। ਹੋਰ ਤੁਸੀਂ ਕੀ ਕਹੋਗੇ ਵੀ ਹੋਰ ਵੀ ਘਾਲਾ ਮਾਲਾ ਹੋ ਜਾਊ, ਸਗੋਂ ਐਂ ਕਹਿ ਲਓ ਵੀ ਫਿਰ ਤਾਂ ਕੁਛ ਰਹਿਣਾ ਹੀ ਨੀ ਹੈਗਾ। ਇਹੋ ਉਹੀ ਗੱਲਾਂ ਆ ਰਹੀਆਂ ਨੇ ਹੁਣ, ਲੜਾਈਆਂ ਹੁਣ ਇਹ ਕਰਨਗੇ ਕੀ ਗਰਦੌਰੀਆਂ ਦੇ ਨਾਂ 'ਤੇ। ਦੇਖੋ ਪਹਿਲਾਂ ਕੀ ਸਿਸਟਮ, ਦੇਖੋ ਘਰ ਕਿਵੇਂ ਪਾਟੇ। ਮੈਨੂੰ ਗੋਬਿੰਦਪੁਰਾ ਥਰਮਲ ਪਲਾਂਟ ਦੀ ਗੱਲ ਯਾਦ ਹੈ, ਜ਼ਮੀਨ ਅਗਲੇ ਕਿਲੋ ਕਿੰਨੀ ਜੀ, 45 ਕਿੱਲੇ, ਕਾਗਜ਼ਾਂ 'ਚ ਅਗਲੇ ਕੋਲ ਕਿੰਨੀ ਹੁੰਦੀ ਹੈ, 12-13 ਕਿੱਲੇ, ਬਾਕੀ ਤਾਂ ਭੂਆ ਫੁੱਫੀ ਮਾਸੀ ਭੂਆ ਸਾਂਝੇ ਖਾਤੇ ਚੱਲੀ ਜਾਂਦੇ ਆ। ਹੁਣ ਜਿਹਦੀ ਜ਼ਮੀਨ ਆ ਗਈ ਉਹਨੇ ਕਬਜ਼ਾ, ਉੱਧਰੋਂ ਪੈਸੇ ਤਾਂ ਚੱਕ ਲਏ, ਪਰ ਜਿਹਦੀ ਵਿਚਾਰੇ ਦੀ ਸਾਰੀ ਚੱਕੀ ਗਈ ਉਹਨੂੰ ਕਬਜ਼ਾ ਕਿਤੇ ਦਿੱਤਾ ਨਹੀਂ, ਸਾਂਝੇ ਘਰ 'ਚੋਂ ਵੰਡਵਾ, ਉਹ ਕਹਿੰਦਾ ਤੇਰੀ ਆ ਗਈ, ਪੈਸੇ ਤਾਂ ਮੇਰੇ ਆਏ, ਕਿਉਂਕਿ ਪੈਸੇ ਤਾਂ ਭਾਵੇਂ ਸਰਕਾਰ ਤੋਂ ਦੋ ਪੈਸੇ ਉਹੀ ਕਿਸੇ ਦੇ ਨਾਂ 'ਤੇ ਆ ਜਾਣ, ਉਹ ਹੱਕ ਬਣਾ ਕੇ ਬਹਿ ਜਾਂਦਾ। ਹੁਣ ਗੱਲ ਉਹੀ ਆ ਗਈ ਕਿ ਇਹ ਰਿਕਾਰਡ 'ਤੇ ਕੀ ਮੰਨਣਗੇ, ਵੀ ਮਾਲਕੀ ਗਰਦੌਰੀਆਂ ਕਿ ਕੀ ਚੀਜ਼ ਮੰਨ ਕੇ ਚੱਲਣਗੇ ਇਸ ਚੀਜ਼ ਨੂੰ, ਕਿਹਦੇ ਨਾਂ 'ਤੇ ਜਗ੍ਹਾ ਆਊਗੀ। ਹੁਣ ਕਈਆਂ ਦੇ ਨਾਂ 'ਤੇ ਤਾਂ ਤੁਸੀਂ ਹਜੇ ਤੱਕ ਦੇਖ ਲਓ ਕਸਟੋਡੀਅਨ ਜ਼ਮੀਨਾਂ ਨੇ, ਠੀਕ ਹੈ, ਕਸਟੋਡੀਅਨ ਜ਼ਮੀਨਾਂ ਦੇ ਉੱਤੇ ਸਭ ਤੋਂ ਵੱਡਾ ਤਾਂ ਖਤਰਾ ਤੁਹਾਨੂੰ ਪਤਾ ਬਾਰਡਰ ਏਰੀਆ ਦੇ ਵਿੱਚ ਪੈ ਜਾਣਾ, ਜਿੱਥੇ ਕੀ ਕਹਿੰਦੇ 50-50 ਸਾਲਾਂ ਤੋਂ ਵਿਚਾਰੇ ਕੀ ਕਹਿੰਦੇ ਸਿਰਫ ਇਕੱਲੇ ਗਰਦੌਰੀਆਂ ਦੇ ਉੱਤੇ ਹੀ ਸਰਵਾਈਵ ਕਰ ਰਹੇ ਨੇ, ਉਹਨਾਂ ਨੂੰ ਕਿਵੇਂ ਅਦਾਇਗੀ ਹੋਊਗੀ? ਮਾਲਕੀ ਸਰਕਾਰ ਦੀ ਹੈ, ਮਾਲਕੀ ਖਾਤੇ 'ਚ ਕੇਂਦਰ ਸਰਕਾਰ ਬੋਲਦੀ ਹੈ, ਵਾਹੀਵਾਨ 'ਚ ਉਹ ਬੋਲਦੇ ਨੇ। ਜਿਹੜੇ ਇੱਕ ਬੜੀਆਂ ਚੁਣੌਤੀਆਂ ਵੀ ਨੇ, ਹੁਣ ਦੇਖਣਾ ਹੋਏਗਾ ਕਿ ਇਹਦਾ ਅੱਗੇ ਜਾ ਕੇ ਜਿਹੜਾ ਕੀ ਹੱਲ ਹੋਏਗਾ। ਇਹ ਜਿਹੜਾ ਆਪੀ ਸਿੱਧੀ ਅਦਾਇਗੀ ਦੀ ਵੀ ਗੱਲ ਕਰਦੇ ਨੇ, ਬਹੁਤ ਟੇਢਾ ਮਸਲਾ ਹੈਗਾ, ਤੇ ਇਹਦੇ ਵਿੱਚ ਬਹੁਤ ਸਾਰੇ, ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਇੱਦਾਂ ਦੇ ਵੀ ਕਿਸਾਨ ਆ ਜਿਹੜੇ ਕਿਸਾਨ ਕਿਸੇ ਦੀ ਜਿਹੜੀ ਫਸਲ ਜ਼ਮੀਨ ਵਾਹੁੰਦੇ ਹੈਗੇ ਨੇ, ਉਹ ਫਿਰ ਕੀ ਕਰਨਗੇ? ਫਿਰ ਬਹੁਤੇ ਥਾਵਾਂ ਦੇ ਉੱਤੇ ਹਾਲੇ ਤੱਕ ਉਹ ਹੈ ਹੀ ਨਹੀਂ, ਜਿਵੇਂ ਤੁਸੀਂ ਦੱਸ ਰਹੇ ਹੋ, ਉਹਦਾ ਕਾਗਜ਼ਾਤ ਹੀ ਨਹੀਂ ਕੁਛ ਹੈਗਾ। ਇਹ ਤਮਾਮ ਇਸ਼ੂ ਹੈਗੇ ਨੇ ਜਿਹੜੇ ਕਿ ਸੱਚੀ ਮੁੱਚੀ ਸਮੱਸਿਆ ਖੜੀ ਕਰਨ ਵਾਲੇ ਵੀ ਨੇ, ਸਗੋਂ ਇਹ ਸਮੱਸਿਆ ਖੜੀ ਹੀ ਤਾਂ ਕੀਤੀ ਗਈ ਹੈ ਕਿ ਸੈਂਟਰ ਗਵਰਨਮੈਂਟ ਵੱਲੋਂ ਕਿ ਮੌਜੂਦਾ ਜਿਹੜੇ ਅੰਦੋਲਨ ਦੀ ਹਾਲਤ ਬਣੀ ਹੋਈ ਹੈ ਉਹਨੂੰ ਦੇਖ ਕੇ। ਜੀ, ਕਾਲ ਲੈ ਲਈਏ ਖਾਲਸਾ ਜੀ, ਸਤਿ ਸ੍ਰੀ ਅਕਾਲ। ਹਾਂਜੀ, ਸ਼ਿਵਿੰਦਰ ਸਿੰਘ ਜੀ ਤੇ ਦਾਨੇਵਾਈ ਸਾਹਿਬ, ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ। ਜੀ, ਤੁਸੀਂ ਚੋਟੀ ਦੇ ਪੱਤਰਕਾਰ ਹੋ, ਕੋਈ ਗੱਲ ਤੁਹਾਡੇ ਕੋਲ ਭੁੱਲੀ ਨਹੀਂ। ਮੈਂ ਪਿਛਲੀ ਗੱਲ ਤੇ ਆਉਣਾ ਹੈ ਕਿ ਪੁਲਿਸ ਦਾ ਕਿਤੇ ਜ਼ੁਲਮ ਕਿਤੇ ਥੋੜਾ ਹੋਇਆ। ਸਨ 84 ਦੇ ਵਿੱਚ ਦਿੱਲੀ ਦੇ ਵਿੱਚ ਕੀ ਹੋਇਆ, ਜਿਹੜੇ ਪੁਲਿਸ ਵਾਲੇ ਨੇ ਸਿੱਖਾਂ ਦੀ ਮਦਦ ਕੀਤੀ ਉਹਨਾਂ ਨੇ ਤਾਂ ਮੁਕੱਦਮੇ ਚਲਾ ਤੇ, ਜਿਹਨਾਂ ਨੇ ਸਿੱਖਾਂ ਨੂੰ ਮਰਵਾਇਆ ਕੋਲ ਖੜੇ ਹੋ ਕੇ ਉਹਨਾਂ ਨੂੰ ਤਰੱਕੀਆਂ ਦਿੱਤੀਆਂ। ਔਰ ਪੰਜਾਬ ਦੇ ਵਿੱਚ ਕਿੰਨੇ ਬੇਗੁਨਾਹ ਜਿਹੜੇ ਪੁਲਿਸ ਨੇ ਮਾਰ ਦਿੱਤੇ, KPS ਗਿੱਲ ਦੀ ਤੇ ਬੇਅੰਤੇ ਬੁੜੇ ਦੀ ਹਾਜ਼ਰੀ ਦੇ ਵਿੱਚ, ਔਰ ਸੀਗਾ ਜਦੋਂ ਆਪਣਾ ਚੀਫ ਮਿਨਿਸਟਰ। ਔਰ ਦਿੱਲੀ ਦੇ ਵਿੱਚ ਕੀ ਹੋਇਆ, ਹੁਣ ਯੂਨੀਵਰਸਿਟੀਆਂ 'ਚ ਕੀ ਹੋਇਆ, ਔਰ ਫਿਰ ਜਿਹੜੇ ਮੁਸਲਮਾਨਾਂ ਦੀਆਂ ਉਹ ਜਾਇਦਾਦਾਂ ਜਾ ਦਿੱਤੀਆਂ ਗਈਆਂ ਉਹਨਾਂ 'ਤੇ ਮੁਕੱਦਮੇ ਬਣਾ ਦਿੱਤੇ ਗਏ। ਇਹ ਪੁਲਿਸ ਦਾ ਰੋਲ ਜਿਹੜਾ ਵਰਦੀ ਪਾ ਕੇ ਅਗਰ ਇਹ ਹੈ ਤਾਂ ਇਹ ਤਾਂ ਸਭ ਤੋਂ ਬਦਨਾਮ ਪੁਲਿਸ ਹੈ ਇੱਥੇ ਦੀ, ਆਪਣੇ ਇੰਡੀਆ ਦੀ। ਹੋ ਸਕਦਾ ਹੋਰ ਮੁਲਕਾਂ ਵਿੱਚ ਵੀ ਹੈ, ਜੇ ਅਫਰੀਕਾ ਵਿੱਚ ਵੀ ਦੇਖੀਏ ਉੱਥੇ ਵੀ ਇਹ ਕੁਛ ਹੈ, ਜਾਂ ਹੋਰ ਕਈ ਜਗ੍ਹਾ ਹੋ ਸਕਦਾ, ਪਾਕਿਸਤਾਨ ਵਿੱਚ ਵੀ ਹੋਵੇ, ਅਫਗਾਨਿਸਤਾਨ ਵਿੱਚ ਵੀ ਹੋਵੇ, ਚਲੋ ਮੰਨ ਲਈ ਗੱਲ, ਲੇਕਿਨ ਇੱਥੇ ਤਾਂ ਜ਼ੁਲਮ ਦੀ ਹੱਦ ਹੀ ਹੋ ਗਈ ਜੀ। ਇਹਦੇ ਬਾਰੇ ਕੀ ਖਿਆਲ ਹੈ? ਬਸ ਤੁਸੀਂ ਸਾਰਾ ਕੁਛ ਆਪ ਹੀ ਦੱਸ ਗਏ ਜੀ, ਜ਼ੁਲਮ ਦੀ ਜਿਹੜੀ ਹੱਦ ਹੈ ਉਸ ਤੋਂ ਉੱਤੇ ਕੀ ਖਿਆਲ ਦੇਵਾਂਗੇ। ਕਿਉਂ ਜੀ ਸ਼ਿਵਿੰਦਰ ਜੀ,
ਬਿਲਕੁਲ ਜਦੋਂ ਆਪਾਂ ਇਹ ਕਹਿੰਦੇ ਹਾਂ ਨਾ ਵੀ ਇੱਕ ਫਾਸਿਸਟ ਸੁਭਾਅ ਦੀ ਹਕੂਮਤ ਹੈ ਤੇ ਸਾਰਾ ਕੁਛ ਹੀ ਆ ਜਾਂਦਾ ਹੈ। ਫਾਸਿਸਟ ਜਿਹੜਾ ਹੁਕਮਰਾਨ ਹੁੰਦਾ ਉਹ ਤਾਂ ਇਹ ਵੀ ਨਹੀਂ ਚਾਹੁੰਦਾ ਕਿ ਉਹ ਜੇ ਪੂਰਾ ਮੁਲਕ ਨੂੰ ਜੈ ਜੈ ਕਰ ਰਿਹਾ ਨਾ ਉਹਦੇ ਵਿੱਚ ਦੋ ਬੰਦੇ ਆ ਕੇ ਵਿਰੋਧ ਕਰ ਰਹੇ ਆ, ਉਹ ਇਹ ਵੀ ਨਹੀਂ ਚਾਹੁੰਦਾ ਕਿ ਦੋ ਬੰਦਿਆਂ ਦਾ ਵੀ ਨਾਮੋ ਨਿਸ਼ਾਨ ਰਹੇ, ਉਹ ਕਹਿੰਦਾ ਕਿ ਇਹ ਦੋ ਬੰਦੇ ਵੀ ਨਹੀਂ ਹੋਣੇ ਚਾਹੀਦੇ ਮੇਰੇ ਵਿਰੋਧ ਦੇ ਵਿੱਚ। ਅੱਛਾ, ਇਸ ਦੇ ਨਾਲ ਹੀ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਜੀ, ਕਣਕ ਦਾ ਸੀਜ਼ਨ ਹੈ ਅਤੇ ਪਹਿਲੀ ਗੱਲ ਜਿੱਥੇ ਬਿਜਲੀ ਦੀਆਂ ਤਾਰਾਂ ਲੰਘਦੀਆਂ ਜੀ ਉਹ ਜੇ ਹੋ ਸਕੇ ਤਾਂ ਪਿੱਛੋਂ ਸਵਿੱਚ, ਜੇ ਖੇਤਾਂ ਵਾਲਾ ਤਾਂ ਸਵਿੱਚ ਬੰਦ ਕਰ ਦਿਆ ਕਰੋ, ਨਹੀਂ ਤਾਂ ਟਰਾਂਸਫਾਰਮਰ ਦੇ ਥੱਲੋਂ ਜਿੰਨਾ ਵੀ ਘਾਗ ਤੰਦੂ ਹੈਗਾ ਜੀ ਉਹ ਜ਼ਰੂਰ ਜਿਹੜਾ ਕਸੀਏ ਨਾਲ ਕਹੀ ਨਾਲ ਉਹਨੂੰ ਖਤਮ ਕਰ ਦਿਓ, ਕਿਉਂਕਿ ਥੋੜ੍ਹਾ ਮੋਟਾ ਸਪਾਰਕ ਜੇ ਥੱਲੇ ਡਿੱਗਦਾ ਠੀਕ ਹੈ, ਅਤੇ ਕੋਸ਼ਿਸ਼ ਇਹ ਕਰੋ ਕਿ ਸਵਿੱਚ ਵੀ ਨਾ ਕੱਟੋ, ਕਿਉਂਕਿ ਸਵਿੱਚ ਦਾ ਵੀ ਜਿਹੜਾ ਉੱਤੋਂ ਚੰਗਿਆੜਾ ਆਉਂਦਾ ਉਦੋਂ ਸਵਿੱਚ ਕੱਟੋ ਜਦੋਂ ਲਾਈਟ ਗਈ ਹੋਵੇ। ਅੱਬਲ ਤਾਂ ਕਈ ਸਿਆਣੇ ਭਰਾਵਾਂ ਨੇ ਤਾਂ ਕੱਟ ਦਿੱਤਾ, ਬੀੜੀ ਬੂੜੀ ਪੀਂਦਾ ਕੋਈ ਵੀਰ ਉਹ ਵੀ ਧਿਆਨ ਰੱਖੇ ਸਾਰਾ ਕੁਛ। ਇਸ ਦੇ ਨਾਲ ਹੀ ਇੱਕ ਖਾਸ ਸੂਚਨਾ ਜੀ, ਭੁੱਲਰ ਸਭਾ ਵੱਲੋਂ ਮਹਿਰਾਜ ਰੋਡ ਰਾਮਪੁਰਾ ਫੂਲ ਵਿਖੇ ਗੁਰਦੁਆਰਾ ਸਾਹਿਬ ਮਾੜੀ ਸਿੱਖਾਂ ਵਿਖੇ ਜੋੜ ਮੇਲਾ ਹੈ ਜੀ, 16 ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਇਆ ਜੀ, ਅਤੇ 18 ਅਪ੍ਰੈਲ ਨੂੰ ਭੋਗ ਸ਼੍ਰੀ ਅਖੰਡ ਪਾਠ ਸਾਹਿਬ ਨੇ ਜੀ ਸਵੇਰੇ 10:30 ਵਜੇ। ਅਤੇ ਇਸ ਦੇ ਨਾਲ ਹੀ ਜਿਹੜਾ ਜੀ ਕਹਿੰਦੇ ਬਾਬਾ ਮਾੜੀ ਭੁੱਲਰਾਂ ਤੋਂ ਸਮਾਧਾਂ ਕਾਲ ਝਰਾਣੀ ਤੱਕ ਇੱਕ ਜਿਹੜਾ ਜੀ ਮਾਰਚ ਕੱਢਿਆ ਜਾਏਗਾ, ਸ਼ਹੀਦੀ ਜੋਤ ਜਥਾ ਰਵਾਨਗੀ ਸਵੇਰੇ 11:30 ਵਜੇ ਅਤੇ ਵਾਪਸੀ 6:30 ਵਜੇ ਹੋਏਗੀ। ਸੋ ਤੁਸੀਂ ਉੱਥੇ ਜਿੰਨਾ ਭੁੱਲਰ ਭਾਈਚਾਰੇ ਦਾ ਇਹ ਸਮਾਗਮ ਹੈ ਜੀ, ਸਾਰਿਆਂ ਨੂੰ ਇਸ 'ਤੇ ਜਿਹੜਾ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਅਤੇ ਹੁਣ ਆਪਾਂ ਬੰਗਾਲ ਦੇ ਇਲੈਕਸ਼ਨਾਂ ਦੀ ਗੱਲ ਕਰੀਏ ਜੀ, 4 ਗੇੜ ਹੋ ਗਏ ਨੇ, 4 ਹੋ ਚੱਲੇ ਨੇ, 4 ਰਹਿ ਗਏ ਨੇ, ਅਸਲ ਮਾਮਲਾ ਤਾਂ ਕਹਿੰਦਾ ਅਬ ਸ਼ੁਰੂ ਹੋਗਾ, ਕਿਉਂਕਿ ਹੁਣ ਕਹਿੰਦੇ ਉਹੋ ਜਿਹੇ ਥਾਵਾਂ 'ਤੇ ਇਲੈਕਸ਼ਨ ਪਹਿਲਾਂ ਹੀ ਉਸ ਢੰਗ ਨਾਲ ਕੀਤਾ ਕਿ ਸਾਰੇ ਪਾਸਿਓਂ ਬੀਜੇਪੀ ਵਿਹਲੀ ਹੋ ਗਈ ਆ, ਪੁਲਿਸ ਵਿਹਲੀ ਹੋ ਗਈ ਆ, ਹੁਣ ਸਾਰੇ ਬੰਗਾਲ 'ਚ ਲਾਹ ਦਿੱਤੇ ਜਾਣਗੇ। ਤੁਸੀਂ ਸਿਆਣੇ ਹੋ ਕਿ ਗੋਲੀ ਚੱਲੀ ਹੈ ਉੱਥੇ? ਹਾਂਜੀ, ਕੂਚ ਬਿਹਾਰ ਦੇ ਵਿੱਚ ਗੋਲੀ ਚੱਲੀ ਹੈ। ਦੂਜਾ ਤੁਸੀਂ ਦੇਖੋ ਕਿ ਉਹਦੇ ਵਿੱਚ 4 ਨਾਗਰਿਕ ਜਿਹੜੇ ਮਾਰੇ ਗਏ ਨੇ ਉਹ ਕੇਂਦਰੀ ਸੁਰੱਖਿਆ ਬਲ ਨੇ ਮਾਰੇ ਨੇ, ਇਸ ਕਰਕੇ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਹੁਣ ਹਿੰਸਕ ਰੂਪ ਵੀ ਸਰਕਾਰ ਨੇ ਦਿੱਤਾ, ਇਹ 4 ਜਿਹੜੇ ਰਹਿੰਦੇ ਹੋਏ ਪੜਾਅ ਉਹਦੇ ਵਿੱਚ ਲਗਾਤਾਰ ਫਿਰਕੂ ਪੱਤਾ ਖੇਡਿਆ ਜਾ ਰਿਹਾ, ਲਗਾਤਾਰ ਥੱਲੇ ਗਰਾਊਂਡ ਉੱਤੇ ਹਿੰਦੂ ਮੁਸਲਮਾਨ ਕਰਾਇਆ ਜਾ ਰਿਹਾ। ਮਮਤਾ ਬੈਨਰਜੀ ਨੇ ਪਹਿਲਾਂ ਕਿਹਾ ਕਿ ਜਿਹੜੀਆਂ ਸੁਰੱਖਿਆ ਫੋਰਸ ਨੇ ਉਹ ਖਤਰਾ ਖੜਾਈਆਂ ਕਰ ਰਹੀਆਂ ਨੇ, ਆਪਣੀਆਂ ਮਾਣਾਈਆਂ ਕਰ ਰਹੀਆਂ ਨੇ, ਇਹ ਤਮਾਮ ਕੋਤੋਖਲੇ ਨੇ ਜਿਹੜੇ ਸੱਚੇ ਵੀ ਹੈਗੇ ਨੇ। ਤੇ ਦੂਜੇ ਪਾਸੇ ਵਿਰੋਧੀਆਂ ਨੂੰ ਜਿਹੜਾ ਹੈਗਾ ਨਿਸ਼ਾਨੇ ਤੇ ਚੋਣ ਕਮਿਸ਼ਨ ਵੀ ਲਾ ਰਿਹਾ, ਜਦਕਿ ਜੋ ਰਾਜ ਕਰਦੀ ਹੋਈ ਪਾਰਟੀ ਆ ਸੈਂਟਰ ਦੇ ਵਿੱਚ ਉਹਨੂੰ ਜਿਹੜਾ ਹੈਗਾ ਚੋਣ ਕਮਿਸ਼ਨ ਕੋਈ ਬਹੁਤੀ ਸਖ਼ਤੀ ਨਹੀਂ ਰੱਖ ਰਿਹਾ। ਇਹ ਤਮਾਮ ਉਹ ਚੀਜ਼ਾਂ ਨੇ, ਹੁਣ ਦੇਖਣਾ ਹੈਗਾ ਕਿ ਇਹਦੇ ਵਿੱਚੋਂ ਜਿਹੜਾ ਬੀਜੇਪੀ ਦਾ ਇਸ ਤਰ੍ਹਾਂ ਦਾ ਇਕਦਮ ਆਕਰਮਕ ਰੂਪ ਹੈ, ਹਮਲਾਵਰ ਰੂਪ ਹੈ, ਉਹਦੇ ਵਿੱਚੋਂ ਕੀ ਜਿਹੜੇ ਬੰਗਾਲੀ ਵੋਟਰ ਨੇ ਉਹ ਬਚ ਪਾਉਣਗੇ ਕਿ ਨਹੀਂ? ਜੇ ਤਾਂ ਉਹ ਬਚਦੇ ਨੇ, ਆਪਣੇ ਜ਼ਮੀਰ ਮੁਤਾਬਕ ਵੋਟ ਦਿੰਦੇ ਨੇ, ਫਿਰ ਉਹ ਮਤਲਬ ਬੀਜੇਪੀ ਨੂੰ ਹਰਾ ਦੇਣਗੇ, ਨਹੀਂ ਫਿਰ ਬੀਜੇਪੀ ਕਾਬਜ਼ ਹੋ ਜਾਊਗੀ। ਜੀ, ਇਹ ਵੀ ਗੱਲ ਸਿਆਣੀ ਹੈ ਕਿ ਬੀਜੇਪੀ ਜੇ ਤਾਂ ਦੇਖੋ, ਹੁਣ ਗੱਲ ਇਹ ਕਿ ਵੈਸੇ ਤੁਹਾਡੇ ਮੁਤਾਬਕ, ਵੈਸੇ ਤਾਂ ਮੈਂ ਤਾਂ ਪੰਜਾਬ ਨੂੰ ਵੀ ਕੋਈ ਬਹੁਲਾ ਇਸ ਪਾਸੇ ਨਹੀਂ ਕਹਿੰਦਾ, ਜੇ ਅਸੀਂ ਪੰਜਾਬ ਦੇ ਲੋਕ ਕੀ ਕਹਿੰਦੇ ਸੋਸ਼ਲ ਮੀਡੀਆ ਦੇ ਉੱਤੇ ਹੀ ਹਾਂਜੀ ਹੋ ਹੱਲਾ ਕਰਦੇ। ਮੈਂ ਵੇਖ ਰਿਹਾ ਸੀ ਜਿਹੜੀ ਆਪਾਂ ਖਬਰ ਡਿਸਕਸ ਕੀਤੀ ਆ, ਮੱਧ ਪ੍ਰਦੇਸ਼ ਦੀ ਖਬਰ ਸੀ, ਬਣਾਈ ਹਰਿਆਣੇ ਦੀ, ਜਾਂਦੇ ਨੇ ਵੇਖਦੇ ਨਹੀਂ ਕਰਦੇ ਨਹੀਂ, ਜਮਾਂ ਹੀ ਜਿਵੇਂ ਆਪਾਂ ਕਹਿੰਦਾ ਕਿ ਸੋਸ਼ਲ ਮੀਡੀਆ 'ਤੇ ਗਾਹ ਪਾ ਦਿੰਦੇ ਆ ਹਾਂਜੀ। ਅਤੇ ਹੁਣ ਆਪਾਂ ਵੈਸੇ ਇਸ ਢੰਗ ਦੇ ਨਾਲ ਕੰਪੈਰੀਜ਼ਨ ਕਰੀਏ ਤਾਂ ਵੈਸਟ ਬੰਗਾਲ ਦੇ ਲੋਕ ਗਰੀਬ ਵੀ ਜ਼ਿਆਦਾ ਨੇ, ਬੜਾ ਏਰੀਆ ਊਂ ਕਹਿ ਦਿੰਦੇ ਆ ਵੀ ਪੜ੍ਹਿਆ ਲਿਖਿਆ ਇਲਾਕਾ, ਬੰਗਾਲੀ ਬਹੁਤ ਪੜ੍ਹੇ ਲਿਖੇ ਹੁੰਦੇ ਨੇ, ਪਰ ਸਾਰੇ ਬੰਗਾਲੀ ਤਾਂ ਨਹੀਂ ਨਾ। ਹਾਂ, ਸਾਰੇ ਪੰਜਾਬੀ ਨੇ ਜਿਵੇਂ ਉਸੇ ਤਰ੍ਹਾਂ, ਕਿਉਂਕਿ ਆਪਣੇ ਪੰਜਾਬ ਨੂੰ ਵੀ ਜੇ ਕੋਈ ਦੇਖਦਾ ਤਾਂ ਬਾਹਰੋਂ ਤਾਂ ਹੀ ਦੇਖਦਾ। ਤੇ ਜੇ ਦੇਖੋ ਜੀ, ਪੰਜਾਬੀ ਤਾਂ ਬਹੁਤ ਜੁਝਾਰੂ ਨੇ, ਇਹਨਾਂ ਨੇ ਤਾਂ ਮੁਗਲਾਂ ਨਾਲ ਟੱਕਰ ਲਈ ਆ, ਅੰਗਰੇਜ਼ਾਂ ਨਾਲ ਟੱਕਰ ਲਈ ਆ, ਉਦੋਂ ਜਦੋਂ ਪੰਜਾਬ ਨੂੰ ਯਾਦ ਕਰਦਾ ਤਾਂ ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਯਾਦ ਆ ਜਾਂਦੇ ਨੇ। ਹੁਣ ਜਦੋਂ ਕਿਸਾਨ ਅੰਦੋਲਨ ਸੀਗਾ ਉਦੋਂ ਵੀ ਮੇਰੇ ਪੰਜਾਬ ਤੋਂ ਬਾਹਰਲੇ ਮਿੱਤਰ ਮੈਨੂੰ ਕਹਿ ਰਹੇ ਸੀਗੇ ਕਿ ਦੇਖੋ ਪੰਜਾਬ ਨੇ ਉਹ ਲੜਾਈ ਛੇੜ ਦਿੱਤੀ ਆ, ਪਹਿਲੀ ਵਾਰ ਵਰਲਡ ਦੇ ਵਿੱਚ ਕਾਰਪੋਰੇਟ ਵਿਰੋਧੀ ਲੜਾਈ ਪੰਜਾਬ ਨੇ ਛੇੜੀ ਹੈਗੀ ਆ। ਮੈਂ ਕਿਹਾ ਵੀ ਮੈਨੂੰ ਯਕੀਨ ਤਾਂ ਹੈਗਾ ਵੀ ਪੰਜਾਬ ਨੇ ਕੀਤਾ, ਪਰ ਤੁਸੀਂ ਉਹ ਨੀ ਜਾਣਦੇ ਜਿਹੜਾ ਮੈਂ ਜਾਣਦਾ। ਫਿਰ ਜਦੋਂ ਆਪ ਲਾਲ ਕਿਲੇ ਵਾਲੀ ਘਟਨਾ ਹੋਈ, ਲਗਾਤਾਰ ਕਿਸਾਨ ਲੀਡਰਸ਼ਿਪ ਤੇ ਹਮਲੇ ਹੁੰਦੇ ਰਹੇ, ਫਿਰ ਮੈਨੂੰ ਕਹਿੰਦੇ ਇਹ ਕੀ ਹੋ ਗਿਆ, ਸਾਨੂੰ ਸਮਝ ਨਹੀਂ ਆ ਰਿਹਾ। ਮੈਂ ਕਿਹਾ ਵੀ ਉਹਨੂੰ ਇੱਕ ਪੰਜਾਬੀ ਹੀ ਸਮਝ ਸਕਦਾ, ਸੋ ਮੈਂ ਸਮਝ ਸਕਦਾ ਵੀ ਤੁਹਾਨੂੰ ਸਮਝਾਉਣਾ ਵੀ ਔਖਾ ਹੈਗਾ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਸ਼ੁਕਰੀਆ, ਮਿਹਰਬਾਨੀ ਸਮਾਂ ਦੇਣ ਦੇ ਲਈ, ਮਿਹਰਬਾਨੀ, ਸ਼ੁਕਰੀਆ।